नमस्कार, सत श्री अकाल। तुहाडा सब दा हैलो ग्लोबल पंजाब शो च स्वागत है। अज आपां गल करांगे अकाली भाजपा गठजोड़ दी, जिहड़ा कई सालां तों पंजाब च कायम है। की ये 2017 चोणां च वी कायम रहेगा? इस मसले ते असीं तुहाडे विचार वी सारे दर्शकां नाल सांझे करांगे। पर उस तों पहलों मैं अज वी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 अते ईस्टर्न टाइम मुताबिक शामी 8:00 मंडे तों फ्राइडे लाइव देख सकदे जे। इस शो दे कुछ रिपीट शो भी होंदे ने, जदों तुसीं सिर्फ पुरानी रिकॉर्डिंग ही सुन सकदे जे। पुराने शो यूट्यूब ते उपलब्ध ने, उत्थे जाके तुसीं उन्हां नूं देख सकदे जे। हुण अज दा मसला, 3 दिन पहलों चंडीगढ़ प्रेस क्लब च मीट दी प्रेस प्रोग्राम च पंजाब दे मुख्यमंत्री प्रकाश सिंह बादल ने एक वारी फिर दोहराया कि अकाली भाजपा दा गठजोड़ पूरी तरह कायम है अते आउण वालियां 2017 चोणां च ये दोवें पार्टियां इकट्ठे चोण लड़नगियां। शायद बादल साहब नूं ये गल इस करके दोहराउणी पई क्योंकि पिछले कुछ महीनों तो भाजपा के कई लीडरां वालों अकाली दल की सख्त आलोचना निखेधी हुंदी आ रही है। काफ़ी जिहड़े लीडर आ उह सरकार की अकाली हाली उह सरकार का हिस्सा वा, पर फिर भी सरकार की उह क्रिटिसिजम कर रहे हैं। हाल ही विच पंजाब के इंडस्ट्री मिनिस्टर मदन मोहन मित्तल ने कहा सी कि कुछ अकाली MLA अते चीफ पार्लीमेंट्री सैकटरी उन्हां दे काम च दखल दे रहे हैं। उन्हां दा अटैक इशारा उप मुख्यमंत्री सुखबीर सिंह बादल उत्ते सी क्योंकि जिहड़े MLAs ते CPS चीफ पार्लीमेंट्री सैकटरी दा उन्हां नां लिया उह सुखबीर सिंह बादल दे नज़दीकी नेड़े दे समझे जांदे आ। इस तों पहलों किसी ना किसी मसले ते भाजपा दे पंजाब दे प्रधान कमल शर्मा, मैंबर पार्लीमेंट अविनाश राय खन्ना अते होर भी कई लीडर जिहड़े आ उह अकाली दल अकाली सरकार दी किसी ना किसी मसले पर आलोचना करते रहे। ये क्रिटिसिजम ड्रग्स के मसले पर काफ़ी तिखी होंदी आई है। कुछ महीने पहलों भाजपा के नेतावान ने ड्रग्स के खिलाफ अमृतसर एक रैली करने की भी कोशिश की थी, जिसका आगाज़ भाजपा के राष्ट्रीय प्रधान अमित शाह ने करना सी। बाद रैली तो नहीं हुई है तो टल गई, पर दोवां पार्टियां दे विच जिहड़ा दरमियान रिश्तियां दे विच जिहड़ी दराड़ पै गई सी ओह रह गई। अकाली दल के प्रधान सुखबीर सिंह बादल नशियां उपर राजस्थान सरकार नाल दा राज जिहड़ा राजस्थान है उस दी जिहड़ी सरकार है उहदी आलोचना करदे आए आ। उन्हां कहा सी, इनफैक्ट कई वार कहा सी कि भुक्की ते होर नशे जिहड़े आ उत्थे अफीम वगैरह राजस्थान च खुले विखदे आ अते उत्थों इन्हां दी पंजाब वल नूं तस्करी हुंदी आ। उन्हां कहा सी कि जे पंजाब च नशे जिहड़े आ उहनां नूं उहदी वरतों रोकणी आ ते पहलों राजस्थान नूं नशियां दी खुली विकरी जिहड़ी आ उह बंद करनी पऊगी। जिवें तुहानूं पता ही आ कि राजस्थान च वसुंधरा राजे दी भाजपा सरकार है। बादल जिहड़े साहब आ उहदी सब तों पहली जदों पहली वारी उह मुख्यमंत्री बणे 1970 च बणे सन, उदों उहनां दी जनसंघ नाल गठजोड़ सी। उदों जनसंघ जिहड़ी इक संस्था हुंदी सी, उह इस वेले हुण तां नहीं है। उन्हां ने मुख्यमंत्री बन तो कुछ महीने बाद, बादल साहब जो मुख्यमंत्री 1970 बने, मेरे ख्याल मार्च के बने सन, तो जून 1970 ही जनसंघ ने एक आपस में विवाद हो गया सी हिंदी भाषा को लैके। जनसंघ कहती सी भी पंजाब दे विच हिंदी भाषा को सही जगह नहीं मिलती जो मिलनी चाहिए सी। हिंदी नू लैके जनसंघ ने जिहड़ी सपोर्ट सी अकाली दल नालों प्रकाश सिंह बादल नालों खिंच ली सी। उस तो बाद कुछ महीने सरकार चलती रही, इनफैक्ट 1.5 साल जिहड़ी है सरकार चलती रही। बहुत ज़्यादा जोड़ तोड़ होए इधरों उधरों, कुछ अकाली दल दे होर जिहड़े पार्टी सी धड़े सीगे वो उन्हां दे नाल रले, पर फिर 1971 च मेरे ख्याल जून 1971 दे विच ये बादल सरकार जिहड़ी सीगी ये उदों डिग पई सी। जनसंघ ने उदों सपोर्ट खिंची सी बादल साहब वालों, पर फिर भी इस वाक्या दे बावजूद बादल साहब लगातार पहलों जनसंघ, फिर 1970 के दहाके 75 1970-80 उदों जनता पार्टी दे ते हुण भाजपा दे नाल वो गठजोड़ लगातार करदे आ। इस नाल उन्हां दी कोशिश है कि पंजाब दे दोवें वर्ग जिहड़े आ मुख वर्ग जिहड़े आ वो नाल चल सकन। ये दोवें वर्ग ने सिख ते हिंदू। अकाली दल नूं तुहानूं पता ही है कि बहुती सिख वोट जिहड़ी आ उन्हां दा मेन वोट बैंक जिहड़ा सिखां दे विच आ, पिंडां दे विच। सो अकाली दल नूं बहुती सिख वोट पैंदी आ ते भाजपा नूं हिंदू वोट दा एक वड्डा हिस्सा, शहरां दी वोट जिहड़ी आ उह भाजपा नूं काफ़ी पैंदी आ। जिवें तुहानूं पता ही आ कि 2007 दीआं चोणां च
ਅਕਾਲੀ ਦਲ ਨੂੰ 48 ਸੀਟਾਂ ਮਿਲੀਆਂ ਸੀ ਅਤੇ ਉਸਦੀ ਭਾਈਵਾਲ ਪਾਰਟੀ ਭਾਜਪਾ ਨੂੰ 2007 ਦੀਆਂ ਚੋਣਾਂ 'ਚ 19 ਸੀਟਾਂ ਮਿਲੀਆਂ ਸੀ। ਮੇਰੇ ਖਿਆਲ ਇੰਨੀਆਂ ਸੀਟਾਂ ਅੱਜ ਤੱਕ ਭਾਜਪਾ ਨੂੰ ਪੰਜਾਬ 'ਚ ਕਦੀ ਨਹੀਂ ਸੀ ਮਿਲੀਆਂ। ਪਿਛਲੀਆਂ 2012 ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਦਾ ਵੋਟ ਸ਼ੇਅਰ ਵੀ ਘੱਟ ਗਿਆ ਸੀ ਪਰ ਸੀਟਾਂ ਵੱਧ ਗਈਆਂ ਸੀ, ਉਹਨਾਂ ਨੂੰ ਉਦੋਂ 56 ਸੀਟਾਂ ਮਿਲ ਗਈਆਂ ਸੀ। ਹੁਣ ਉਹਨਾਂ ਨੇ ਐਕਚੁਲੀ ਆਪਣੀ ਟੈਲੀ ਇੰਪਰੂਵ ਕਰਕੇ 2 ਸੀਟਾਂ ਹੋਰ ਲੈ ਲਈਆਂ, 58 ਹੋ ਗਈਆਂ ਉਹਨਾਂ ਦੀ ਸੀਟਾਂ। ਭਾਜਪਾ ਨੂੰ ਇਸ ਚੋਣ 'ਚ ਪਹਿਲਾਂ ਉਹਨਾਂ ਨੂੰ ਘੱਟ ਸੀਟਾਂ ਮਿਲੀਆਂ ਪਰ ਫਿਰ ਵੀ ਕਾਫੀ ਸੀਟਾਂ ਮਿਲੀਆਂ, 12 ਸੀਟਾਂ ਹਾਸਲ ਹੋਈਆਂ ਸਨ। ਇਹ 2012 ਚੋਣਾਂ ਦੀ ਗੱਲ ਹੈ। ਰਾਸ਼ਟਰੀ ਪੱਧਰ 'ਤੇ ਭਾਜਪਾ ਦੇ ਅਤੇ ਖਾਸ ਕਰਕੇ ਨਰਿੰਦਰ ਮੋਦੀ ਦੇ ਚੰਗੇ ਪ੍ਰਦਰਸ਼ਨ 2014 ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਭਾਜਪਾ ਦੇ ਕੁਝ ਲੀਡਰ ਚਾਹੁੰਦੇ ਨੇ ਕਿ ਉਹ ਪੰਜਾਬ 'ਚ ਇਕੱਲੇ ਬਿਨਾਂ ਅਕਾਲੀ ਦਲ ਦੇ ਮਦਦ ਦੇ ਉਹ ਚੋਣ ਲੜਨ। ਉਹ ਨਹੀਂ ਚਾਹੁੰਦੇ ਕਿ ਇਸ ਵੇਲੇ ਜਿਹੜੀ ਅਕਾਲੀ ਦਲ ਦੇ ਖਿਲਾਫ ਇੱਕ ਤਰੀਕੇ ਦੀ ਐਂਟੀ ਇਨਕੰਬੈਂਸੀ ਹੈ ਉਸ ਦਾ ਭਾਜਪਾ ਨੂੰ ਵੀ ਨੁਕਸਾਨ ਹੋਵੇ, ਉਹਨਾਂ ਨੂੰ ਵੀ ਖੰਬਿਆਜ਼ ਦਾ ਪੁੱਤਣਾ ਪਵੇ। ਉਹ ਹਰਿਆਣੇ ਦਾ ਵੀ ਉਦਾਹਰਣ ਲੈਂਦੇ ਆ ਜਿੱਥੇ ਪਹਿਲੀ ਵਾਰੀ ਭਾਜਪਾ ਨੇ ਪਿਛਲੀਆਂ ਚੋਣਾਂ 'ਚ ਇੱਕ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਇਕੱਲੇ। ਕੀ ਭਾਜਪਾ ਅਕਾਲੀ ਦਲ ਨਾਲੋਂ ਅੱਡ ਹੋਊਗੀ? ਇੱਕ ਤਾਂ ਇਹ ਬੜਾ ਵੱਡਾ ਮਸਲਾ ਵਾ। ਭਾਵੇਂ ਬਾਦਲ ਸਾਹਿਬ ਨੇ ਕਿਹਾ ਵਾ ਕਿ ਅਸੀਂ ਇਕੱਠੇ ਚੋਣਾਂ ਲੜਾਂਗੇ, ਲੇਕਿਨ ਹਾਲੇ ਵੀ ਇੱਕ ਖਦਸ਼ਾ ਵਾ ਕਿ ਭਾਜਪਾ ਅਕਾਲੀ ਦਲ ਨੂੰ ਅੱਡ ਹੋਊਗੀ, ਹੋ ਸਕਦੀ ਆ 2017 ਚੋਣਾਂ ਦੇ ਵਿੱਚ ਇਕੱਲੇ ਚੋਣਾਂ ਲੜੂਗੀ। ਕੀ ਭਾਜਪਾ ਇਕੱਲੇ ਚੋਣਾਂ ਲੜ ਕੇ ਪੰਜਾਬ 'ਚ ਸਰਕਾਰ ਬਣਾ ਸਕਦੀ ਹੈ ਜਾਂ ਫਿਰ ਹੋਰ ਭਾਜਪਾ ਹੋਰ ਕਿਹਦੇ ਨਾਲ ਆਪਣਾ ਗੱਠਜੋੜ ਕਰ ਸਕਦੀ ਹੈ? ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨੇ ਚਾਹਾਂਗੇ। ਇਹ ਮਸਲਾ ਇਸ ਵੇਲੇ ਇੱਕ ਜਿਹੜੇ ਸਿਆਸੀ ਗਲਿਆਰੇ ਆ ਪੰਜਾਬ ਦੇ ਵਿੱਚ ਉਹਨਾਂ 'ਚ ਇੱਕ ਬੜਾ ਵੱਡਾ ਮਸਲਾ ਇਸ ਵੇਲੇ ਬਣਿਆ ਵਾ। ਕੁਝ ਸੱਜਣ ਜੁੜ ਗਏ ਆ, ਦੇਖਦੇ ਹਾਂ ਉਹਨਾਂ ਦਾ ਇਸ ਮਸਲੇ 'ਤੇ ਕੀ ਵਿਚਾਰ ਆ। ਹੈਲੋ ਹਾਂਜੀ ਸਰ। ਹਾਂਜੀ ਭਾਈ ਸਾਹਿਬ, ਤੁਸੀਂ ਔਨ ਏਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭਾਈ ਸਾਹਿਬ ਕੌਣ ਬੋਲ ਰਹੇ? ਹਾਂਜੀ, ਮੈਂ ਸੁੱਚਾ ਸਿੰਘ ਲਵਾਣਾ ਬੋਲ ਰਿਹਾ ਜੀ, ਆਪਣੇ ਕੋਲੰਬਸ ਓਹਾਇਓ ਤੋਂ। ਹਾਂਜੀ ਸੁੱਚਾ ਸਿੰਘ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ? ਅਸੀਂ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਕਰ ਰਹੇ ਹਾਂ। ਹੈਲੋ, ਤੁਹਾਨੂੰ ਆਪਣਾ ਟੀਵੀ ਦਾ ਵੋਲਿਊਮ ਹੌਲੀ ਕਰਨਾ ਪਊਗਾ, ਤੁਸੀਂ ਸ਼ਾਇਦ ਟੀਵੀ ਦੇਖ ਕੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਜੇ। ਹਾਂਜੀ ਹਾਂਜੀ, ਮੈਂ ਟੀਵੀ ਦੀ ਘੱਟ ਕਰਤੀ ਆਵਾਜ਼ ਜੀ। ਹਾਂਜੀ ਹਾਂਜੀ, ਹੁਣ ਦੱਸੋ। ਹਾਂਜੀ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਜੀ? ਮੈਂ ਸਮਝ ਗਿਆ ਜੀ। ਸੁੱਚਾ ਸਿੰਘ ਜੀ ਕੀ ਕਹਿਣਾ ਚਾਹੁੰਦੇ ਜੇ? ਰਹੇ ਸੀ, ਬਹੁਤ ਅੱਛਾ ਸੀ ਪ੍ਰੋਗਰਾਮ। ਮਿਹਰਬਾਨੀ। ਹਾਂਜੀ, ਅਸੀਂ ਕੱਲ ਤੁਹਾਡਾ ਪ੍ਰੋਗਰਾਮ ਦੇਖ ਰਹੇ ਸੀ, ਉਹ ਬਹੁਤ ਅੱਛਾ ਸੀਗਾ। ਮਿਹਰਬਾਨੀ। ਤੇ ਉਹ ਆਪਣੇ ਅਸੀਂ ਤੁਹਾਨੂੰ ਫੋਨ ਬਹੁਤ ਜ਼ਿਆਦਾ ਕਰ ਰਹੇ ਸੀ, 30-40 ਵਾਰੀ ਫੋਨ ਕੀਤਾ ਸੀ, ਸਾਨੂੰ ਲਾਈਨ ਨਹੀਂ ਮਿਲੀ ਤੁਹਾਡੀ। ਸੁੱਚਾ ਸਿੰਘ ਜੀ, ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ ਵੀ ਟੀਵੀ ਦਾ ਵੋਲਿਊਮ ਹੌਲੀ ਕਰਕੇ ਤੁਹਾਡੀ ਗੱਲ, ਤੁਸੀਂ ਔਨ ਏਅਰ ਜੇ ਤੁਸੀਂ ਆਪਣੀ ਪੂਰੀ ਗੱਲ ਕਰੋ, ਤੁਸੀਂ ਵੇਟ ਨਾ ਕਰੋ ਵੀ ਤੁਹਾਡੀ ਗੱਲ ਆ ਰਹੀ ਕਿ ਨਹੀਂ ਆ ਰਹੀ, ਤੁਸੀਂ ਬਿਲਕੁਲ ਕਲੀਅਰ ਜੇ ਤੁਸੀਂ ਔਨ ਏਅਰ ਜੇ ਜੋ ਗੱਲ ਕਹਿਣੀ ਆ ਇੱਕੋ ਸਾਹ ਦੇ ਵਿੱਚ ਕਹਿ ਦਿਓ। ਹਾਂਜੀ ਠੀਕ ਆ ਜੀ, ਮੈਂ ਸਮਝ ਗਿਆ ਜੀ। ਹਾਂਜੀ ਅੱਛਾ, ਅਸੀਂ ਮੈਂ ਕੱਲ੍ਹ ਤੁਹਾਡਾ ਪ੍ਰੋਗਰਾਮ ਸੁਣ ਰਿਹਾ ਸੀਗਾ ਜੀ, ਅਤੇ ਆਪਣੇ ਬਹੁਤ ਜ਼ਿਆਦਾ ਟਰਾਈ ਕਰੀ ਸੀ ਕਿ ਤੁਹਾਡਾ ਪ੍ਰੋਗਰਾਮ ਸਾਨੂੰ ਬਹੁਤ ਅੱਛਾ ਲੱਗਦਾ, ਬਹੁਤ ਦੇਰ ਤੋਂ ਸੁਣ ਰਹੇ ਹਾਂ ਜੀ। ਸਾਡਾ ਮਸਲਾ ਚੱਲ ਰਿਹਾ ਉੱਥੇ, ਮੇਰੀ ਜ਼ਮੀਨ ਦੱਬੀ ਆਪਣੇ ਲੀਡਰਾਂ ਨੇ ਲੁਧਿਆਣੇ ਦੇ ਕੋਲ, ਮੇਰਾ ਪਿੰਡ ਮਾਛੋੜਾ ਆ। ਅੱਛਾ ਜੀ। ਤੇ ਉਸ ਆਪਣੇ ਕੋਰਟ ਨੇ ਸਾਡੇ ਮੇਰੇ ਹੱਕ 'ਚ ਵੀ ਫੈਸਲੇ ਦਿੱਤੇ ਨੇ ਜੀ, ਸਮਰਾਲਾ ਕੋਰਟ, ਲੁਧਿਆਣਾ ਕੋਰਟ, ਚੰਡੀਗੜ੍ਹ ਕੋਰਟ, ਦਿੱਲੀ ਕੋਰਟ ਜੀ, ਤੇ ਇਹ ਜਿਹੜੇ ਅਕਾਲੀਆਂ ਦੇ ਗੁੰਡਾ ਰਾਜ ਆ ਉਹਨਾਂ ਦਾ, ਅਜਮੇਰ ਸਿੰਘ ਢਿੱਲੋਂ ਆ, ਆਪਣੇ ਹਰਸਿਮਰਨ ਢਿੱਲੋਂ ਜਿਹੜਾ ਮੰਤਰੀ ਆ PWD ਦਾ, ਇਹਨਾਂ ਨੇ ਮੇਰੀ ਜ਼ਮੀਨ ਦੱਬੀ ਆ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਸੁਖਬੀਰ ਬਾਦਲ ਆ, ਇਹ ਵੀ ਇਨਵਾਲਵ ਹੋ ਸਕਦੇ ਨੇ। ਕਿ ਇਸ ਕਰਕੇ ਅਸੀਂ ਕੱਲ੍ਹ ਤੁਹਾਨੂੰ ਬਹੁਤ ਜ਼ਿਆਦਾ ਟਰਾਈ ਕਰ ਰਹੇ ਸੀ ਫੋਨ ਕਰਨ ਦੀ ਕਿ ਬਾਈ ਸਾਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਆ, ਸਾਨੂੰ ਡਰਾ ਰਹੇ ਨੇ, ਪਿਛਲੇ 10 ਸਾਲਾਂ ਤੋਂ ਸਾਡੀ ਜ਼ਮੀਨ ਜ਼ਿਆਦਾ ਤੇ ਲੋਕ ਦੱਬੀ ਬੈਠੇ ਨੇ, ਤੇ ਵੋਟਾਂ ਲੈਣ ਵਾਸਤੇ ਅਮਰੀਕਾ ਆ ਰਹੇ ਨੇ। ਮੈਂ ਉੱਥੇ ਵੀ ਜਾ ਕੇ ਦੱਸਣਾ ਚਾਹੁੰਦਾ, ਮੇਰੇ ਕੋਲ ਕੋਰਟਾਂ ਦੇ ਕਾਗਜ਼ ਨੇ, ਕਚਹਿਰੀਆਂ ਦੇ ਕਾਗਜ਼ ਨੇ, ਤੇ ਮੈਂ ਆਪਣੇ ਹੋਰ ਇੱਥੇ ਜਿਹੜੇ NRI ਆ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਬਈ ਇਹਨਾਂ ਦੇ ਛੁਟਕਾਰਾ ਸਾਨੂੰ ਕਦੋਂ ਹੋਏਗਾ, ਕਦੋਂ ਅਸੀਂ ਆਪਣੀ ਬੈਕ ਕੰਟਰੀ, ਆਪਣੀ ਧਰਤੀ 'ਤੇ ਜਾਵਾਂ। ਸੁੱਚਾ ਸਿੰਘ ਜੀ, ਤੁਹਾਡੀ ਗੱਲ ਬਿਲਕੁਲ ਸਪਸ਼ਟ ਆ,
ਬੜਾ ਅਫਸੋਸ ਆ ਜੇ ਤੁਸੀਂ ਕਹਿ ਰਹੇ ਜੇ ਸੱਚਾਈ ਆ ਕਿ ਇਸ ਤਰ੍ਹਾਂ ਜ਼ਮੀਨ ਅਕਾਲੀ ਲੀਡਰਾਂ ਨੇ ਜਾਂ ਅਕਾਲੀ ਲੀਡਰਾਂ ਦੀ ਸ਼ਹਿ 'ਤੇ ਦੱਬੀ ਹੋਈ ਆ। ਅਸੀਂ ਤਾਂ ਇਸ ਪ੍ਰੋਗਰਾਮ ਦੇ ਜ਼ਰੀਏ ਉਹਨੂੰ ਬਾਕੀ ਲੋਕਾਂ ਦੇ ਨਾਲ ਸਾਂਝਾ ਕਰ ਸਕਦੇ ਹਾਂ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਆ ਵੀ ਇਸ ਵੇਲੇ ਕਾਫੀ ਸਾਰੇ ਅਕਾਲੀ ਲੀਡਰ ਜਿਹੜੇ ਆ ਸੀਨੀਅਰ ਅਕਾਲੀ ਲੀਡਰ ਵਿੱਚ ਸ਼ਾਮਿਲ ਨੇ। ਮੈਂਬਰ ਪਾਰਲੀਮੈਂਟ ਬਲਵਿੰਦਰ ਸਿੰਘ ਭੁੰਦੜ ਵੀ ਅਮੈਰੀਕਾ ਗਏ ਆ ਔਰ ਬਲਵਿੰਦਰ ਸਿੰਘ ਭੁੰਦੜ ਜਿਹੜੇ ਆ ਉਹ ਪ੍ਰਕਾਸ਼ ਸਿੰਘ ਬਾਦਲ ਦੇ ਕਾਫੀ ਨਜ਼ਦੀਕੀ ਸਮਝੇ ਜਾਂਦੇ ਆ। ਤੁਸੀਂ ਮੇਰੀ ਗੁਜ਼ਾਰਿਸ਼ ਆ ਕਿ ਤੁਸੀਂ ਪਹੁੰਚ ਕਰਕੇ ਉਹਨਾਂ ਤੱਕ ਆਪਣੀ ਗੱਲ ਜਿਹੜੀ ਆ ਪੂਰੀ ਕਹੋ, ਉਹਨਾਂ ਨੂੰ ਦੱਸੋ ਕਿ ਸਾਡੇ ਨਾਲ ਆਹ ਹੋਇਆ ਔਰ ਸਾਨੂੰ ਤੁਹਾਡੀ ਮਦਦ ਦੀ ਲੋੜ ਆ, ਕਿਉਂਕਿ ਉਹਨਾਂ ਨੂੰ ਇਸ ਵੇਲੇ NRI ਵੋਟਾਂ ਦੀ ਲੋੜ ਆ। ਸੋ ਮੇਰਾ ਖਿਆਲ ਤੁਹਾਡਾ ਮਸਲਾ ਜਿਹੜਾ ਵਾ ਉਹਨੂੰ ਸੁਲਝਾਉਣ ਦੀ ਜ਼ਰੂਰ ਕੋਸ਼ਿਸ਼ ਕਰਨਗੇ। ਕੱਲ੍ਹ ਇਹ ਜਿਹੜੇ ਅਕਾਲੀ ਲੀਡਰ ਆ ਇਹ ਫ੍ਰਿਜ਼ਨੋ ਏਰੀਆ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਸੀ। ਤੁਹਾਡੇ ਤੋਂ ਤੁਸੀਂ ਓਹਾਇਓ ਤੋਂ ਬੋਲ ਰਹੇ, ਥੋੜ੍ਹਾ ਹੈ ਤਾਂ ਦੂਰ, ਪਰ ਮੇਰੇ ਖਿਆਲ ਪਤਾ ਕਰਕੇ ਵੀ ਉਹਨਾਂ ਦਾ ਅਗਲਾ ਪ੍ਰੋਗਰਾਮ ਕਿੱਥੇ ਆ, ਜੇ ਤੁਸੀਂ ਉੱਥੇ ਪਹੁੰਚ ਸਕਦੇ ਜੇ ਤਾਂ ਮੇਰੇ ਖਿਆਲ ਬਹੁਤ ਚੰਗੀ ਗੱਲ ਹੋਊਗੀ। ਕਾਲ ਕਰਨ ਵਾਸਤੇ ਬਹੁਤ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਬਦਾ ਹਰਮੇਲ ਸਿੰਘ ਜੁੱਬਾ ਸਿਟੀ ਤੋਂ। ਹਾਂਜੀ ਹਰਮੇਲ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ। ਭਾਈ ਸਾਹਿਬ, ਜੋ ਤੁਸੀਂ ਅੱਜ ਗੱਲਬਾਤ ਕਰ ਰਹੇ ਹੋ ਨਾ ਜੀ, ਤੇ ਇਹਦਾ ਇਹ ਲੋਕ ਜਿਹੜੇ ਕੱਲ ਦੇ ਪ੍ਰੋਗਰਾਮ ਬਾਰੇ ਅਗਰ ਇਹ ਸਾਡੇ ਲੀਡਰ ਸੁਣਦੇ ਹੋਣਗੇ ਜਾਂ ਉਹਨਾਂ ਦੀ ਰਿਕਾਰਡਿੰਗ ਸੁਣਨ ਤਾਂ ਇਹਨਾਂ ਦੀਆਂ ਕਰਤੂਤਾਂ ਇਹਨਾਂ ਦੇ ਸਾਹਮਣੇ ਆ ਜਾਣਗੀਆਂ, ਤੇ ਫਿਰ ਇਹਨਾਂ ਨੂੰ ਇੱਥੋਂ ਆਉਣ ਵਾਲੇ ਲੀਡਰਾਂ ਨੂੰ ਰੋਕਣਾ ਚਾਹੀਦਾ ਕਿ ਭਾਈ ਇੱਥੇ ਸਾਡੇ ਨਾਲ ਇੱਦਾਂ ਬੀਤਦੀ ਹੈ, ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਜਿਸ ਤਰ੍ਹਾਂ ਹੁਣੇ ਹੀ ਇੱਕ ਮੇਰੇ ਵੀਰ ਨੇ ਦੱਸਿਆ ਕਿ ਮੇਰੀ ਜ਼ਮੀਨ ਇਹ ਦੱਬੀ ਬੈਠੇ ਆ ਜੀ, ਤੇ ਜਿੱਥੇ ਇੱਦਾਂ ਦੀਆਂ ਗੱਲਾਂ ਕਰਨਗੇ ਤਾਂ ਇਹਨਾਂ ਨੂੰ ਕੌਣ ਵੋਟ ਪਾਊਗਾ? ਨੰਬਰ 2, ਹੁਣ ਮੋਦੀ ਜਿਹੜਾ ਉਹ ਪੂਰਾ ਡਿਕਟੇਟਰਸ਼ਿਪ ਹੈ ਇਸ ਵੇਲੇ, ਪੂਰੀ ਹਿਟਲਰ ਤੋਂ ਵੀ ਉੱਤੇ ਉਹ ਕਾਰਵਾਈ ਕਰ ਰਿਹਾ ਜੀ। ਜਿਸ ਜੇਤਲੀ ਨੂੰ ਅੰਮ੍ਰਿਤਸਰ ਦੇ ਲੋਕਾਂ ਨੇ ਬੁਰੀ ਤਰ੍ਹਾਂ ਹਰਾ ਕੇ ਲੱਖਾਂ ਵੋਟਾਂ ਦੇ ਫਰਕ ਨਾਲ ਨਕਾਰਿਆ ਕਿ ਤੂੰ ਸਾਡੀ ਅਗਵਾਈ ਕਰਨ ਦੇ ਕਾਬਲ ਨਹੀਂ ਹੈ, ਉਸ ਬੰਦੇ ਨੇ ਉਸ ਬੰਦੇ ਨੂੰ ਉਹ 2 ਵੱਡੇ ਅਹੁਦੇ ਦਿੱਤੇ ਜਿਨ੍ਹਾਂ ਦੀ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਹੁੰਦੀ ਹੈ, ਇੱਕ ਡਿਫੈਂਸ ਤੇ ਦੂਜਾ ਖਜ਼ਾਨਾ ਜੀ। ਤੇ ਇਸ ਕਰਕੇ ਉਹਨੇ ਅੰਮ੍ਰਿਤਸਰ ਦੇ ਲੋਕਾਂ ਦੇ ਮੂੰਹ ਤੇ ਇੱਕ ਕਰਾਰਾ ਥੱਪੜ ਮਾਰਿਆ ਕਿ ਜੇ ਤੁਸੀਂ ਇਹਨੂੰ ਇੱਕ MP ਨਹੀਂ ਬਣਾਇਆ, ਆਹ ਦੇਖੋ ਮੈਂ ਇਹਨੂੰ 2 ਅਹੁਦੇ ਦੇ ਕੇ ਤੇ ਇੱਕ ਵੱਡਾ ਲੀਡਰ ਬਣਾ ਦਿੱਤਾ। ਤੇ ਅੱਜ ਉਹ ਆ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਆਪਣੇ ਸਾਂਝੇ ਕਰ ਰਿਹਾ ਸੀ। ਬਕਿੰਟਾ ਨੱਡੂ ਜਿਹੜਾ ਆ ਉਹ ਸ਼ਰੇਆਮ ਕਹਿ ਰਿਹਾ ਕਿ ਕੋਈ ਗੱਲ ਨਹੀਂ, ਤੁਸੀਂ ਵੋਟ ਤਾਂ ਨਹੀਂ ਪਾਈ, ਅਸੀਂ ਤਾਂ ਤੁਹਾਨੂੰ ਕੁਛ ਨਾ ਕੁਛ ਦਿੱਤਾ ਨਾ। ਉਹ ਕੁਛ ਸਾਨ ਨਹੀਂ ਕੀਤਾ ਉਹਨੇ, ਨਾ ਆਪਣੇ ਪੱਲਿਓਂ ਕੋਈ ਦਿੱਤਾ ਹੈਗਾ। ਤੇ ਬਾਕੀ ਅੱਜ ਵੀ ਸੁਖਬੀਰ ਬਾਦਲ ਉੱਥੇ ਗਾ ਰਿਹਾ ਕਿੱਥੇ ਕੋਈ ਚਿੱਟਾ ਨਹੀਂ ਹੈਗਾ, ਕੋਈ ਪੀਲਾ ਨਹੀਂ ਹੈਗਾ, ਸਾਨੂੰ ਬਦਨਾਮ ਕੀਤਾ ਜਾ ਰਿਹਾ, ਉਹ ਕੀਤਾ ਜਾ ਰਿਹਾ। ਤੇ ਦੱਸੋ ਇਹ ਲੋਕਾਂ ਦੇ ਤਾਂ ਹੱਡਾਂ 'ਚ ਵਸਿਆ ਆ ਕਿ ਕੋਈ ਲੀਡਰ ਚਾਹੇ ਕਿਸੇ ਵੀ ਪਾਰਟੀ ਦਾ, ਉਹ ਨਾ ਤਾਂ ਭ੍ਰਿਸ਼ਟ ਆ, ਭ੍ਰਿਸ਼ਟਤਾ ਤੋਂ ਪਰੇ ਆ, ਤੇ ਨਾ ਉਹ ਆਪਣਾ ਜੋ ਜ਼ਿੰਮੇਵਾਰੀ ਆ ਉਹਦੇ ਨਾਲ ਉਹ ਕੰਮ ਕਰ ਰਿਹਾ। ਬਿਲਕੁਲ ਸੂਬੇਦਾਰ ਜੀ, ਬਿਲਕੁਲ ਠੀਕ ਹੈ ਗੱਲ ਤੁਸੀਂ, ਤੁਹਾਡੀ ਗੱਲ ਬੜੀ ਸਪਸ਼ਟ ਹੈ। 3-4 ਮੈਂ ਮਾਫ਼ ਕਰਨਾ ਤੁਹਾਨੂੰ ਕੱਟ ਰਿਹਾ ਵਿੱਚ, ਕਿਉਂਕਿ ਹੋਰ ਕਾਲਰਸ ਵੀ ਵੇਟ ਕਰ ਰਹੇ ਆ। ਐਕਚੁਅਲੀ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਕਿ ਮੋਦੀ ਸਾਹਿਬ, ਮੈਂ ਇਹ ਤਾਂ ਨਹੀਂ ਕਹੂੰਗਾ ਵੀ ਤਾਨਾਸ਼ਾਹ ਵਾਂਗੂ ਬਿਹੇਵ ਕਰ ਰਹੇ ਆ, ਲੇਕਿਨ ਉਹਨਾਂ ਤੋਂ ਇਹ ਜ਼ਰੂਰ ਆਸ ਆ ਵੀ ਜਿਹੜੇ ਕੁਝ ਪੱਖ ਦੇ ਮਸਲੇ ਆ ਉਹਨਾਂ 'ਤੇ ਆਪਣਾ ਵਿਚਾਰ ਜ਼ਰੂਰ ਦੱਸਣ। ਹੁਣ ਇਸ ਵੇਲੇ ਪਿਛਲੇ ਕੁਝ ਹਫ਼ਤਿਆਂ ਤੋਂ ਸਭ ਤੋਂ ਜ਼ਿਆਦਾ ਪੱਖ ਦਾ ਮਸਲਾ ਸੀਗਾ ਲਲਿਤ ਮੋਦੀ ਦਾ, ਜਿਹੜੇ ਕ੍ਰਿਕਟ ਦੇ ਪ੍ਰਬੰਧਕ ਨੇ ਔਰ ਉਹਨਾਂ ਦੇ ਪ੍ਰਬੰਧ, ਉਹਨਾਂ ਦੇ ਸੰਬੰਧ ਜਿਹੜੇ ਸੁਸ਼ਮਾ ਸਵਰਾਜ ਜਿਹੜੇ ਫੋਰਨ ਮਿਨਿਸਟਰ ਆ ਔਰ ਰਾਜਸਥਾਨ ਦੀ ਚੀਫ ਮਿਨਿਸਟਰ ਵਸੁੰਧਰਾ ਰਾਜੇ ਨਾਲ ਬੜੇ ਕਲੀਅਰ ਸੰਬੰਧ ਨੇ, ਪਰ ਫਿਰ ਵੀ ਮੋਦੀ ਸਾਹਿਬ ਨੇ ਇਸ ਗੱਲ 'ਤੇ ਆਪਣਾ ਮੂੰਹ ਵੀ ਨਹੀਂ ਖੋਲ੍ਹਿਆ। ਉਹਨਾਂ ਦੀ ਜਿਹੜੀ ਚੁੱਪੀ ਆ ਇਹਦਾ ਕੀ ਮਤਲਬ ਆ? ਸੋ ਮੇਰਾ ਖਿਆਲ ਹੈ ਕਿ ਜਿਹੜਾ ਲੀਡਰ ਆ ਉਹ ਇਹ ਲੋਕਾਂ ਨੂੰ ਇੰਨਾ ਬੇਵਕੂਫ ਨਹੀਂ ਨਾ ਸਮਝ ਸਕਦਾ ਵੀ ਮੈਨੂੰ ਪਰਵਾਹ ਨਹੀਂ ਤੁਹਾਡੀ, ਲੋਕ ਜੋ ਮਰਜ਼ੀ ਕਹਿੰਦੇ ਰਹੋ ਮੈਂ ਕੁਝ ਨਹੀਂ ਇਹਦੇ ਬਾਰੇ ਬੋਲਣਾ। ਸੋ ਦੂਸਰਾ, ਤੁਸੀਂ ਜਿਹੜੀ ਗੱਲ ਕੀਤੀ ਆ ਕਿ ਜੇਟਲੀ ਸਾਹਿਬ ਨੂੰ, ਮੇਰੇ ਖਿਆਲ ਇਹਦੇ 'ਚ ਉਹਨਾਂ ਨੂੰ ਪਹਿਲਾਂ 2 ਅਹੁਦੇ ਦਿੱਤੇ ਸੀ, ਫਾਈਨੈਂਸ ਅਤੇ ਡਿਫੈਂਸ, ਹੁਣ ਡਿਫੈਂਸ ਅਤੇ ਮਨੋਹਰ ਪਾਰੀਕਰ ਨੂੰ ਉਹ ਜਿਹੜਾ ਪੋਰਟਫੋਲੀਓ ਦੇ ਦਿੱਤਾ, ਹੁਣ ਉਹ ਸਿਰਫ ਫਾਈਨੈਂਸ ਮਿਨਿਸਟਰ ਨੇ। ਪਰ ਮੇਰਾ ਖਿਆਲ ਇਹ ਸਾਰੇ ਕਾਨੂੰਨ ਦੇ ਵਿੱਚ ਇੱਕ ਸੋਧ ਕਰਨ ਦੀ ਲੋੜ ਆ ਵੀ ਜਿਹੜਾ ਵੀ ਚੋਣ ਕੋਈ ਹਾਰ ਜਾਂਦਾ ਵਾ ਲੋਕ ਸਭਾ ਚੋਣ, ਜਿੰਨਾ ਚਿਰ ਤੱਕ ਉਹ ਵਾਪਸ ਜਿੱਤ ਕੇ ਨਹੀਂ ਆਉਂਦਾ ਉਹਨੂੰ ਦੂਜਾ ਕੋਈ ਅਹੁਦਾ ਨਹੀਂ ਦਿੱਤਾ ਜਾ ਸਕਦਾ। ਔਰ ਜਿੰਨੇ ਵੀ ਰਾਜ ਸਭਾ ਦੇ ਮੈਂਬਰ ਆ, ਰਾਜ ਸਭਾ ਇੱਕ ਅਪਰ ਹਾਊਸ ਆ, ਉਹ ਇੱਕ ਪੀਪਲਸ ਹਾਊਸ ਨਹੀਂ ਹੈਗਾ। ਸੋ ਇਸ ਕਰਕੇ ਉੱਥੇ ਡਾਇਰੈਕਟਲੀ ਇਲੈਕਟਡ ਲੋਕ ਨਹੀਂ ਆਉਂਦੇ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਉੱਥੋਂ ਦੇ ਜਿਹੜੇ MPs ਨੇ ਉਹਨਾਂ ਨੂੰ ਮਿਨਿਸਟਰ ਨਹੀਂ ਬਣਾਉਣਾ ਚਾਹੀਦਾ। ਇਹ ਕਾਨੂੰਨ ਦੇ ਵਿੱਚ ਸਾਨੂੰ ਸੋਧ ਕਰਨ ਦੀ ਲੋੜ ਹੈ। ਬਾਕੀ ਤੁਸੀਂ ਗੱਲ ਕੀਤੀ ਹੈ ਡਰੱਗਸ ਦੀ, ਵਾਕਈ ਜਿਹੜੇ ਨਵੇਂ ਅੰਕੜੇ ਜਿਹੜੇ ਹਾਈਕੋਰਟ ਨੂੰ ਪੰਜਾਬ ਸਰਕਾਰ ਨੇ ਦਿੱਤੇ ਆ, ਜਿਸ 'ਤੇ ਮੈਂ ਕੱਲ੍ਹ ਵੀਡੀਓ ਬਲੌਗ ਵੀ ਕੀਤਾ ਵਾ, ਉਹਦੇ ਮੁਤਾਬਿਕ ਪਿਛਲੇ 1 ਸਾਲ ਦੇ ਵਿੱਚ 3 ਲੱਖ ਲੋਕਾਂ ਨੇ, ਬਹੁਤ ਵੱਡੀ ਫਿਗਰ ਹੁੰਦੀ ਹੈ ਜੀ, 3 ਲੱਖ ਲੋਕਾਂ ਨੇ ਡਰੱਗ ਡੀ ਐਡਿਕਸ਼ਨ ਸੈਂਟਰ
ਨਸ਼ਾ ਮੁਕਤੀ ਕੇਂਦਰਾਂ 'ਚ ਜਾ ਕੇ ਆਪਣਾ ਨਾਂ ਦਰਜ ਕਰਵਾਇਆ। ਉੱਥੇ ਗਏ ਆ ਵੀ ਅਸੀਂ ਨਸ਼ਾ ਕਰਦੇ ਹਾਂ, ਡਰੱਗਸ ਲੈਂਦੇ ਹਾਂ, ਸਿਰਫ ਡਰੱਗਸ ਦੇ ਵਾਸਤੇ ਹੀ ਉਹ ਡਰੱਗਸ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਗਏ। ਉਹ 'ਚੋਂ 13-14 ਹਜ਼ਾਰ ਜਿਹੜੇ ਆ ਉਹਨਾਂ ਨੂੰ ਦਾਖਲ ਕਰਨਾ ਪਿਆ ਉੱਥੇ। ਹਰ ਪਿਛਲੇ ਸਾਲ ਕਰੀਬ 16-17 ਹਜ਼ਾਰ ਕੇਸ ਰਜਿਸਟਰ ਹੋਏ, 17-18 ਹਜ਼ਾਰ ਬੰਦਾ ਅਰੈਸਟ ਕਰਨਾ ਪਿਆ ਜਿਹੜੇ ਡਰੱਗਸ ਵੇਚਦੇ ਸੀਗੇ। ਸੋ ਕਾਫੀ ਗੰਭੀਰ ਮਸਲਾ ਵਾ ਜੇ 3 ਲੱਖ ਲੋਕਾਂ ਨੂੰ, ਔਰ ਹੋ ਸਕਦਾ ਕੁਝ ਲੋਕ ਇਹੋ ਜਿਹੇ ਵੀ ਹੋਣ ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਪਹੁੰਚੇ ਵੀ ਨਹੀਂ, ਡਰੱਗਸ ਲੈਂਦੇ ਹੋਣ ਲੇਕਿਨ ਸ਼ਰਮ ਨਾਲ ਜਾਂ ਆਦਤ ਕਰਕੇ ਉਹ ਨਾ ਵੀ ਉੱਥੇ ਗਏ ਹੋਣ। ਸੋ ਇਸ ਕਰਕੇ ਮਸਲੇ ਬੜੇ ਗੰਭੀਰ ਆ ਔਰ ਇਹਨਾਂ ਨੂੰ ਵਾਕਈ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ। ਮਿਹਰਬਾਨੀ ਸੁਬੇਦਾਰ ਜੀ, ਤੁਸੀਂ ਇਹ 3-4 ਬੜੇ ਅਹਿਮ ਮਸਲੇ ਲੈ ਕੇ ਆਏ ਜੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਰ। ਸਤਿ ਸ਼੍ਰੀ ਅਕਾਲ ਜੀ। ਸਰ ਸਰ ਮੈਂ ਗੁਰਦੇਵ ਗਰੇਵਾਲ ਬੋਲ ਰਿਹਾ ਕੈਲੀਫੋਰਨੀਆ ਤੋਂ। ਹਾਂਜੀ ਹਾਂਜੀ ਗੁਰਦੇਵ ਜੀ, ਸਵਾਗਤ ਹੈ। ਆਪਾਂ ਅੱਜ ਦੇ ਮੁੱਦੇ 'ਤੇ ਆਈਏ। ਮੇਰਾ ਖਿਆਲ ਆ ਇਹ ਗੱਠਜੋੜ ਬਣਿਆ ਹੀ ਰਹੇਗਾ ਕਿਉਂਕਿ ਨਾ ਤਾਂ ਭਾਜਪਾ ਸਰਕਾਰ ਬਣਾ ਸਕਦੀ ਆ। ਜੋ ਇਸ ਵੇਲੇ ਅਕਾਲੀਆਂ ਦਾ ਹਾਲ ਆ, ਮੇਰਾ ਖਿਆਲ ਇਹ ਵੀ ਆਪਣੇ ਉਸ ਮੈਜੋਰਟੀ ਨਾ ਹਾਸਲ ਕਰ ਪਾਉਣ, ਇਹ ਗੱਠਜੋੜ ਬਣਿਆ ਰਹੇਗਾ। ਪਰ ਉਹਦੇ 'ਚ ਗੁਰਦੇਵ ਜੀ ਪ੍ਰੋਬਲਮ ਇਹ ਆ ਕਿ ਇਸ ਵੇਲੇ ਅਕਾਲੀ ਦਲ ਦੇ ਖਾਸ ਖਿਲਾਫ ਕਾਫੀ ਲੋਕਾਂ ਦਾ ਗੁੱਸਾ ਵਾ, ਔਰ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਬੀਜੇਪੀ ਦਾ ਸਪੋਰਟ ਬੇਸ ਆ ਉੱਥੇ ਲੱਗਦਾ ਵਾ ਵੀ ਅਕਾਲੀਆਂ ਨੂੰ ਜਿਹੋ ਜਿਹਾ ਸ਼ਹਿਰਾਂ ਵੱਲ ਧਿਆਨ ਦੇਣਾ ਚਾਹੀਦਾ ਸੀ, ਉਹ ਨਹੀਂ ਦਿੱਤਾ। ਸੋ ਇਸ ਕਰਕੇ ਭਾਜਪਾ, ਮੈਨੂੰ ਲੱਗਦਾ ਵਾ ਕਿ ਭਾਜਪਾ ਕਿਉਂ ਚਾਹੂਗੀ ਕਿ ਜਿਹੜਾ ਗੁੱਸਾ ਅਕਾਲੀ ਦਲ ਦੇ ਖਿਲਾਫ ਆ, ਜਿਹੜਾ ਗੁੱਸਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆ ਜਾਂ ਕੁਝ ਹੋਰ ਮੰਤਰੀਆਂ ਦੇ ਖਿਲਾਫ ਆ, ਉਹਦਾ ਨੁਕਸਾਨ ਉਹਨਾਂ ਨੂੰ ਵੀ ਹੋਵੇ ਜੀ। ਇਹਦੇ ਵਿੱਚ ਇੱਕ ਹੋਰ ਵੀ ਹੈਗਾ ਕਿਉਂਕਿ ਭਾਜਪਾ ਜੋ ਹੈ ਜੀ, ਉਹ ਇੱਥੇ ਡਿਪਟੀ ਦਾ ਜੋ ਅਹੁਦਾ ਜ਼ਰੂਰ ਮੰਗੇਗੀ, ਡਿਪਟੀ ਚੀਫ ਮਿਨਿਸਟਰ ਦਾ। ਹੋ ਸਕਦਾ ਇੱਥੇ ਆ ਕੇ ਥੋੜ੍ਹਾ ਇਹਨਾਂ ਦੀ ਬ੍ਰੇਕ ਹੋ ਜਾਏ। ਦੂਜਾ ਡਿਪੈਂਡ ਕਰਦਾ ਆਪਣੀ ਆਮ ਆਦਮੀ ਪਾਰਟੀ ਕਿੱਥੇ ਤੱਕ ਜਾਂਦੀ ਆ। ਬਿਲਕੁਲ, ਬਹੁਤ ਇੰਪੋਰਟੈਂਟ ਪੁਆਇੰਟ ਤੁਸੀਂ ਦੋਵੇਂ ਲੈ ਕੇ ਆਏ ਜੇ। ਜੇ ਇਹ ਇਕੱਠੇ ਵੀ ਰਹਿੰਦੇ ਆ ਤਾਂ ਮੇਰੇ ਖਿਆਲ ਇੱਕ ਗੱਲ ਬੜੀ ਕਲੀਅਰ ਕਰਨਗੇ ਵੀ ਜਿਹਦੇ ਜ਼ਿਆਦਾ ਸੀਟਾਂ ਜਿਹਨੂੰ ਆਉਣਗੀਆਂ ਉਹਨੂੰ ਮੁੱਖ ਮੰਤਰੀ ਦਾ ਅਹੁਦਾ, ਔਰ ਜਿਹੜਾ ਦੂਜੀ ਨੰਬਰ ਦੀ ਪਾਰਟੀ ਹੋਊਗੀ ਉਹਨੂੰ ਡਿਪਟੀ ਸੀ ਐਮ ਦਾ ਅਹੁਦਾ। ਮੇਰੇ ਖਿਆਲ ਇਹ ਚੀਜ਼ ਜਿਹੜੀ ਆ ਇਹ ਉਦੋਂ ਵੀ ਜਦੋਂ ਪਿਛਲੀ ਇਲੈਕਸ਼ਨਸ ਦੇ ਵਿੱਚ ਜਦੋਂ ਭਾਜਪਾ ਨੂੰ 19 ਸੀਟਾਂ ਮਿਲ ਗਈਆਂ ਸੀ, ਇੰਨੀਆਂ ਸੀਟਾਂ ਕਦੀ ਉਹ ਲੈ ਕੇ ਨਹੀਂ ਆਏ, ਉਦੋਂ ਵੀ ਲੱਗਦਾ ਸੀ ਵੀ ਉਹ ਡਿਪਟੀ ਸੀ ਐਮ ਦਾ ਅਹੁਦਾ ਮੰਗਣਗੇ, ਲੇਕਿਨ ਉਹਨਾਂ ਨੇ ਉਦੋਂ ਉਹਨਾਂ ਨੂੰ ਅਹੁਦਾ ਨਹੀਂ ਮਿਲਿਆ, ਉਹਨਾਂ ਦੀ ਇਹਨਾਂ ਨੇ ਪਰਵਾਹ ਨਹੀਂ ਕੀਤੀ, ਔਰ ਹੁਣ ਉਹ ਅੱਗੇ ਨੂੰ ਸੀਟਾਂ ਘੱਟ ਹੈ ਇਸ ਕਰਕੇ ਡਿਪਟੀ ਸੀ ਐਮ ਦਾ ਅਹੁਦਾ ਤਾਂ ਨਹੀਂ ਮਿਲਿਆ। ਪਰ ਗਾਂ ਮੇਰੇ ਖਿਆਲ ਇਹ ਜ਼ਰੂਰ ਜੇ ਇਹ ਗੱਠਜੋੜ ਕਾਇਮ ਰਿਹਾ ਤਾਂ ਮੇਰੇ ਖਿਆਲ ਇਹ ਡਿਪਟੀ ਸੀ ਐਮ ਦਾ ਅਹੁਦਾ ਡੈਫੀਨੇਟਲੀ ਮੰਗ ਸਕਦੇ। ਇਹ ਇੱਕ ਬਹੁਤ ਇੰਪੋਰਟੈਂਟ ਤੁਸੀਂ ਪੁਆਇੰਟ ਲੈ ਕੇ ਆਏ ਜੀ। ਗੁਰਦੇਵ ਜੀ ਬਹੁਤ ਬਹੁਤ ਧੰਨਵਾਦ। ਇੱਕ ਹੋਰ ਕਾਲਰ ਨੇ, ਦੇਖਦੇ ਹਾਂ ਉਹਨਾਂ ਦਾ ਇਸ ਮਸਲੇ 'ਤੇ ਕੀ ਦ੍ਰਿਸ਼ਟੀਕੋਣ ਹੈ। ਹੈਲੋ, ਹਾਂਜੀ ਸੰਧੂ ਸਰ, ਮੈਂ ਹਰਜੀਤ ਸਿੰਘ ਔਜਲਾ ਬੋਲ ਰਿਹਾ। ਹਾਂਜੀ ਹਾਂਜੀ ਔਜਲਾ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਅੱਛਾ, ਮੇਰੀ ਬੇਨਤੀ ਇਹ ਆ ਕਿ ਜਿਹੜੇ ਲੋਕ ਤਾਂ ਇਸ ਵੇਲੇ ਭਾਜਪਾ ਦੇ ਪੰਜਾਬ ਦੇ ਵਿੱਚ ਸੱਤਾ ਦਾ ਆਨੰਦ ਭੋਗ ਰਹੇ ਨੇ ਜੀ, ਉਹ ਤਾਂ ਇਸ ਅਰੇਂਜਮੈਂਟ ਦੇ ਖਿਲਾਫ ਨਹੀਂ। ਉਹ ਚਾਹੁਣਗੇ ਕਿ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੋਵਾਂ ਦੀ ਮਿਲ ਕੇ ਇਲੈਕਸ਼ਨ ਹੋਵੇ ਤੇ ਦੋਵੇਂ ਜਿਹੜੇ ਰਲ ਕੇ ਸੱਤਾ ਲੈਣ। ਲੇਕਿਨ ਇੱਕ ਗਰੁੱਪ ਇਹਨਾਂ ਦਾ ਇਹੋ ਜਿਹਾ ਵੀ ਆ ਜਿਹੜੇ ਪਾਵਰ 'ਚ ਨਹੀਂ, ਜਿਹਦੇ ਵਿੱਚ ਸੈਂਟਰਲ ਲੀਡਰਸ਼ਿਪ ਦੇ ਵੀ ਕੁਝ ਬੰਦੇ ਨੇ, ਜਿਸ ਤਰ੍ਹਾਂ ਅਵਿਨਾਸ਼ ਕਲਰਾਏ ਖੰਨਾ, ਉਹ ਵੀ ਆ। ਉਹ ਇਹ ਮਹਿਸੂਸ ਕਰਦੇ ਨੇ ਵੀ ਜੇ ਇਕੱਲੇ ਕੀਤਾ ਜਾਵੇ ਤੇ ਸ਼ਾਇਦ ਭਾਜਪਾ ਨੂੰ ਕੁਝ ਨਾ ਕੁਝ ਲਾਭ ਹੋਵੇਗਾ। ਲੇਕਿਨ ਅਸਲ ਚੀਜ਼ ਡਿਪੈਂਡ ਕਰੂਗੀ ਜਦੋਂ ਬਿਹਾਰ ਦੇ ਇਲੈਕਸ਼ਨ ਰਿਜ਼ਲਟ ਆਉਂਦੇ ਨੇ। ਬਿਹਾਰ ਦੇ ਵਿੱਚ ਲੱਲੂ ਪ੍ਰਸ਼ਾਦ ਅਤੇ ਨਿਤੀਸ਼ ਕੁਮਾਰ ਦੇ ਦਰਮਿਆਨ ਇਸ ਵੇਲੇ ਰਿਲੇਸ਼ਨ ਸਟ੍ਰੇਨਡ ਨੇ ਜੀ। ਜੇ ਉਹਨਾਂ ਦੇ ਵਿੱਚ ਆਪਸ ਵਿੱਚ ਸਟ੍ਰੇਨਡ ਰਹੇ ਤੇ ਲੱਲੂ ਪ੍ਰਸ਼ਾਦ ਦਾ ਚਾਂਸ ਆ ਕਿ ਉਹ ਕੁਛ ਕੈਂਡੀਡੇਟ ਜਿਹੜੇ ਆਪਣੇ ਨਿਤੀਸ਼ ਕੁਮਾਰ ਦੇ ਉਹਨਾਂ ਨੂੰ ਹਰਵਾਉਣ ਦੀ ਕੋਸ਼ਿਸ਼ ਕਰਨ ਜੀ। ਜੇ ਇਹੋ ਜਿਹਾ ਚਰਚ ਚੱਲਿਆ ਜਿਵੇਂ ਪੰਜਾਬ 'ਚ ਵੀ ਕੈਪਟਨ ਸਾਹਿਬ ਨੇ ਕੀਤਾ ਸੀ, ਉਹਦੇ ਨਾਲ ਹੋ ਸਕਦਾ ਉਹ ਪਾਵਰ 'ਚ ਮੁੜ ਕੇ ਨਾ ਆਉਣ ਤੇ ਬੀਜੇਪੀ ਆ ਜਾਏ। ਜੇ ਬੀਜੇਪੀ ਆਉਂਦੀ ਆ ਤੇ ਉਹਦੇ ਵਿੱਚ ਫਿਰ ਇਹਨਾਂ ਨੂੰ ਦੁਬਾਰਾ ਫਿਰ ਇੱਕ ਜੋਸ਼ ਮਿਲ ਜਾਂਦਾ, ਉਹਦੇ ਨਾਲ ਹੋ ਸਕਦਾ ਪੰਜਾਬ 'ਚ ਅਲੱਗ ਹੋ ਕੇ ਇਹ ਚੋਣ ਲੜਨ। ਤੇ ਜੇ ਚੋਣ ਇਕੱਠੇ ਵੀ ਲੜਨਗੇ ਉਹਦੇ ਵਿੱਚ ਵੀ ਮੈਨੂੰ ਜਦ ਨਜ਼ਰ ਆਉਂਦਾ ਵੀ ਭਾਜਪਾ 23 ਸੀਟਾਂ 'ਤੇ ਹੁਣ ਮੁਤਮਇਨ ਨਹੀਂ ਹੋਊਗੀ, ਉਹ 23 ਦੀ ਬਜਾਏ 35, 36 ਜਾਂ 40 ਸੀਟਾਂ ਲੈਣ ਦੀ ਕੋਸ਼ਿਸ਼ ਕਰੇਗੀ। ਉਹਦੇ ਵਿੱਚ ਇਹ ਪੋਸੀਬਿਲਿਟੀ ਆ ਵੀ ਅਕਾਲੀ ਦਲ 'ਚ ਬਹੁਤੀਆਂ ਸੀਟਾਂ ਹਾਰ ਜਾਂਦਾ ਤਾਂ ਹੋ ਸਕਦਾ ਇਹ ਵੀ ਚਾਂਸ ਬਣ ਜਾਏ ਕਿ ਬਰਾਬਰ ਬਰਾਬਰ ਦੀਆਂ ਸੀਟਾਂ ਹੋ ਜਾਣ ਜਾਂ ਭਾਜਪਾ ਦੀ ਇੱਕ ਅੱਧੀ ਸੀਟ ਵੱਧ ਜਾਵੇ। ਉਸ ਸੂਰਤ ਦੇ ਵਿੱਚ ਇਹ ਸੈਂਟਰਲ ਗਵਰਨਮੈਂਟ ਦੀ ਵਜ੍ਹਾ ਕਰਕੇ ਚਾਂਸ ਇਹ ਬਣ ਜਾਂਦੇ ਆ ਕਿ ਭਾਜਪਾ ਦਾ ਚੀਫ ਮਿਨਿਸਟਰ ਬਣੇ।
ਸੋ ਇਹ ਕਿ ਜਿਹੜੀ ਬਸਲੂਟ ਜੀ ਸਿਚੁਏਸ਼ਨ ਆ, ਜਿਹੜੀ ਸੈਂਟਰ ਦੀ ਲੀਡਰਸ਼ਿਪ ਆ ਉਹ ਤੇ ਇਸ ਗੱਲ ਨਾਲ ਮੁਤਫਿਕ ਜਾਪਦੀ ਆ ਕਿ ਜੇ ਅਲੱਗ ਚੋਣ ਲੜੀ ਜਾਵੇ, ਲੇਕਿਨ ਉਹ ਵੀ ਤਾਂ ਹੀ ਰਿਸਕ ਲਊਗੀ ਜੇ ਬਿਹਾਰ ਦੇ ਵਿੱਚ ਇਹਨਾਂ ਨੂੰ ਜਿੱਤ ਮਿਲਦੀ ਹੈ। ਬਿਲਕੁਲ, ਜੇ ਬਿਹਾਰ 'ਚ ਨਹੀਂ ਮਿਲਦੀ ਤੇ ਫਿਰ ਸ਼ਾਇਦ ਅਕਾਲੀ ਦਲ ਦੇ ਨਾਲ। ਬਿਲਕੁਲ ਬਿਲਕੁਲ ਹਰਜਾਬ ਜੀ, ਤੁਸੀਂ ਬਹੁਤ ਵਧੀਆ ਇਹਨੂੰ ਐਕਸਪਲੇਨ ਕੀਤਾ। ਸਿਰਫ ਇਹਦੇ 'ਚ ਮੇਰੇ ਖਿਆਲ ਮੈਂ ਦੋ ਤਿੰਨ ਚੀਜ਼ਾਂ 'ਤੇ ਤੁਹਾਨੂੰ ਡਿਸਗਰੀ ਕਰਦਾ। ਇੱਕ ਤਾਂ ਜਿਹੜੇ ਪ੍ਰੈਜੈਂਟ ਮਿਨਿਸਟਰ ਆ, ਮੇਰੇ ਖਿਆਲ ਸਾਰੇ ਮਿਨਿਸਟਰਸ ਇਸ ਅਰੇਂਜਮੈਂਟ ਨਾਲ ਖੁਸ਼ ਨਹੀਂ ਗਏ, ਜਿਵੇਂ ਅਨਿਲ ਜੋਸ਼ੀ ਮੇਰੇ ਖਿਆਲ ਬਹੁਤਾ ਖੁਸ਼ ਨਹੀਂ ਗਾ, ਮਦਨ ਮੋਹਨ ਮਿੱਤਲ ਖੁਸ਼ ਨਹੀਂ ਗਾ। ਸੋ ਉਹ ਵੀ ਚਾਹੁਣਗੇ ਵੀ ਸ਼ਾਇਦ ਜੇ ਅੱਡ ਚੋਣ ਲੜਨ ਤਾਂ ਬਿਹਤਰ ਆ। ਬਾਕੀ ਇਹ ਬਿਲਕੁਲ ਸਹੀ ਤੁਸੀਂ ਕਿਹਾ ਵੀ ਬਹੁਤ ਕੁਝ ਡਿਪੈਂਡ ਕਰਦਾ ਵਾ, ਮੁਨਸਰ ਆ ਬਿਹਾਰ ਦੀਆਂ ਇਲੈਕਸ਼ਨ 'ਤੇ ਅਤੇ ਆਮ ਆਦਮੀ ਪਾਰਟੀ ਕਿਵੇਂ ਉੱਭਰ ਕੇ ਆਉਂਦੀ ਆ। ਇਹ ਦੋ ਚੀਜ਼ਾਂ 'ਤੇ ਬਹੁਤ ਵੱਡਾ ਡਿਪੈਂਡੈਂਸ ਆ। ਔਰ ਦੂਸਰਾ, ਇਹ ਬਿਲਕੁਲ ਠੀਕ ਆ ਕਿ ਭਾਜਪਾ ਜੇ ਨਾਲ ਇਹਨਾਂ ਦੇ ਇਲੈਕਸ਼ਨ ਲੜੀ ਵੀ, ਪਿਛਲੀ ਵਾਰੀ 2007 ਦੇ ਵਿੱਚ ਸ਼ਾਇਦ ਉਹਨਾਂ 22 ਜਾਂ 23 ਸੀਟਾਂ ਲਈਆਂ ਸੀ ਜਿਹ 'ਚੋਂ 19 ਜਿੱਤ ਗਏ ਸੀ। ਮੇਰੇ ਖਿਆਲ ਐਰ ਕਿਉਂ ਦੀ ਕੋਸ਼ਿਸ਼ ਹੋਊਗੀ ਕਿ ਕਿਤੇ ਜ਼ਿਆਦਾ ਸੀਟਾਂ ਲੈਣ ਦੀ ਮੰਗਣਗੇ ਉਹ। ਮੇਰੇ ਖਿਆਲ ਹੋ ਸਕਦਾ ਵਾ 30-35-40 ਸੀਟਾਂ ਵੀ ਉਹ ਮੰਗ ਸਕਦੇ ਆ। ਔਰ ਜੇ CM ਦੀ ਪੋਸਟ ਨਹੀਂ, ਜੇ ਸੱਤਾ 'ਚ ਆਉਂਦੇ ਆ, ਜੇ ਜਿੱਤਦੇ ਆ, CM ਦੀ ਪੋਸਟ ਨਹੀਂ ਤਾਂ ਡਿਪਟੀ CM ਦੀ ਪੋਸਟ ਮੇਰੇ ਖਿਆਲ ਡੈਫੀਨੇਟਲੀ ਉਹਦੀ ਮੰਗ ਜ਼ਰੂਰ ਕਰਨਗੇ। ਪਰ ਇਹ ਬਹੁਤ ਕੁਝ ਮੁਨਸਰ ਆ ਬਾਕੀ ਕੁਝ ਅਰੇਂਜਮੈਂਟਸ 'ਤੇ, ਖਾਸ ਕਰਕੇ ਬਿਹਾਰ 'ਤੇ ਆਮ ਆਦਮੀ ਪਾਰਟੀ 'ਤੇ। ਹੌਜਲਾ ਜੀ ਬਹੁਤ ਬਹੁਤ ਧੰਨਵਾਦ ਤੁਹਾਡੀਆਂ, ਮੈਨੂੰ ਈਮੇਲਸ ਮਿਲਦੀਆਂ ਰਹਿੰਦੀਆਂ। ਮੈਂ ਕੋਸ਼ਿਸ਼ ਕਰਦਾ ਵਾਂ ਵੀ ਇਸ ਪ੍ਰੋਗਰਾਮ ਦੇ ਜੋ ਈਮੇਲਸ ਦਾ ਵੀ ਜ਼ਿਕਰ ਕਰ ਸਕਾਂ, ਪਰ ਮੇਰੇ ਖਿਆਲ ਨੋਰਮਲੀ ਤੁਸੀਂ ਵੇਖਿਆ ਹੀ ਆ ਕਿ ਸਮਾਂ ਹੀ ਨਹੀਂ ਹੁੰਦਾ ਔਰ ਸਾਡੇ ਕਾਲਰ ਹੀ ਜਿਹੜੇ ਆ ਉਹਨਾਂ ਦੀਆਂ ਕਾਲਸ ਮੈਂ ਪੂਰੀਆਂ ਨਹੀਂ ਲੈ ਸਕਦਾ। ਫਿਰ ਵੀ ਕੋਸ਼ਿਸ਼ ਕਰੂੰਗਾ ਕਿਸੇ ਦਿਨ, ਜਿੱਦਣ ਕੋਈ ਕਾਲਸ ਘੱਟ ਆਈਆਂ ਜਾਂ ਕੋਈ ਮਸਲਾ ਇਹੋ ਜਿਹਾ ਨਾ ਹੋਇਆ ਜਿੱਥੇ ਬਹੁਤ ਸੱਜਣ ਜੁੜਨਗੇ, ਤਾਂ ਉਦਣ ਮੈਂ ਤੁਹਾਡੀਆਂ ਈਮੇਲਸ ਦਾ ਜ਼ਿਕਰ ਵੀ ਜ਼ਰੂਰ ਕਰੂੰਗਾ। ਇੱਕ ਹੋਰ ਸੱਜਣ ਹੈ, ਉਹਨਾਂ ਦੀ ਕਾਲ ਲੈ ਕੇ ਅਤੇ ਫਿਰ ਮੈਂ ਛੋਟੀ ਜਿਹੀ ਬ੍ਰੇਕ ਲਊਂਗਾ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਮੈਂ ਭਾਜੀ ਇੱਥੇ ਦਲਜੀਤ ਸਿੰਘ ਬੋਲਦਾ ਟੋਰਾਂਟੋ ਤੋਂ। ਹਾਂਜੀ ਦਲਜੀਤ ਸਿੰਘ ਜੀ, ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੇ? ਮੈਂ ਭਾਜੀ ਆਹ ਥੋੜ੍ਹੀ ਅਕਾਲੀਆਂ ਬਾਰੇ ਕਹਿਣਾ ਸੀ ਵੀ ਜਿਹੜੇ ਪਹਿਲਾਂ ਤਾਂ ਅਕਾਲੀ ਬਹੁਤ ਚੰਗੇ ਹੁੰਦੇ ਸੀ, ਜਿਹੜੇ ਹੁਣ ਅੱਜ ਕੱਲ੍ਹ ਆ ਇਹ ਤਾਂ ਪੈਸੇ ਬਣਾਉਣ ਵਾਲੇ ਹੀ ਆ ਨਾ। ਸਾਡੇ ਹਲਕੇ ਦਾ ਪਹਿਲਾਂ 20-25 ਸਾਲ MLA ਹੁੰਦਾ, ਉਹ ਸਾਈਕਲ 'ਤੇ ਮੈਂ ਘੁੰਮਦਾ ਦੇਖਿਆ ਜੀ ਆਪ। ਇਹ ਕਿਹੜਾ MLA ਸੀ ਜਿਹੜਾ ਸਾਈਕਲ 'ਤੇ ਘੁੰਮਦਾ ਸੀ ਜੀ? ਉਹ ਮਾਲਪੁਰ ਏਰੀਏ ਤੋਂ ਹੁੰਦਾ ਸੀ ਜੀ, ਵੈਦ ਕਰਤਾਰ ਸਿੰਘ। ਹਾਂਜੀ ਹਾਂਜੀ। ਤੇ ਦੇਖੋ ਤੁਸੀਂ ਕਿਹਾ ਵੀ ਪਹਿਲਾਂ ਅਕਾਲੀ ਚੰਗੇ ਹੁੰਦੇ ਸੀ, ਪਰ ਬਾਦਲ ਸਾਹਿਬ ਦੇ ਪਿਛਲੇ ਮੇਰੇ ਖਿਆਲ ਆ 5ਵੀਂ ਟਰਮ ਹੈ ਉਹਨਾਂ ਦੀ, ਸੋ ਘੱਟ ਤੋਂ ਘੱਟ ਉਹ 25-30 ਸਾਲਾਂ ਤੋਂ ਸਿਆਸਤ ਕਰ ਰਹੇ ਆ। ਇਨਫੈਕਟ 45 ਸਾਲਾਂ ਤੋਂ ਸਿਆਸਤ ਕਰ ਰਹੇ ਆ। 1970 'ਚ ਪਹਿਲੀ ਵਾਰੀ ਇਨਫੈਕਟ ਪਹਿਲੀ ਇਲੈਕਸ਼ਨ ਉਹ ਲੜੀ ਸੀ 1957 'ਚ, ਔਰ 1970 'ਚ ਪਹਿਲੀ ਵਾਰੀ ਚੀਫ ਮਿਨਿਸਟਰ ਬਣੇ ਸੀ ਉਹ। ਨਹੀਂ ਉਹ ਤਾਂ ਠੀਕ ਆ ਜੀ, ਪਰ ਪੈਸੇ ਪੂਸੇ ਬਣਾਉਣ ਦਾ ਕੰਮ ਤਾਂ 20-30 ਸਾਲਾਂ ਦਾ ਸ਼ੁਰੂ ਹੋਇਆ, ਪਹਿਲਾਂ ਨਹੀਂ ਸੀ ਨਾ ਇੰਨਾ ਹੁੰਦਾ, ਤੇ ਆਹ ਹੁਣੇ ਹੋਇਆ ਜੀ ਇੰਨਾ ਕਾ ਜੋ ਪੈਸੇ ਧੇਲੇ ਵਾਲਾ ਇੰਨਾ ਤੇ। ਵੈਸੇ ਮੈਂ ਦਲਜੀਤ ਸਿੰਘ ਜੀ ਤੁਹਾਡੇ ਨਾਲ ਸਹਿਮਤ ਹਾਂ ਵੀ ਇੰਨਾ ਰੌਲਾ ਨਹੀਂ ਸੀ ਪੈਂਦਾ, ਪਰ ਮੈਂ ਤੁਹਾਨੂੰ ਇਹ ਦੱਸ ਦੇਵਾਂ ਵੀ 1970 ਦੇ ਦਹਾਕੇ 'ਚ ਜਦੋਂ ਉਹ ਪਹਿਲੀ ਦੂਜੀ ਵਾਰੀ ਚੀਫ ਮਿਨਿਸਟਰ ਬਣੇ ਆ, ਉਦੋਂ ਵੀ ਉਹਨਾਂ ਦੇ ਖਿਲਾਫ਼ ਇੱਕ ਐਲੀਗੇਸ਼ਨ ਲੱਗੀਆਂ ਸਨ। ਉਦੋਂ ਸ਼ਿੰਗਿਆਨੀ ਕਮਿਸ਼ਨ ਉਹਨਾਂ ਦੇ ਖਿਲਾਫ਼ ਬਣਿਆ ਸੀ, ਸ਼ਿੰਗਿਆਨੀ ਕਮਿਸ਼ਨ ਨੇ ਉਹਨਾਂ ਨੂੰ ਦੋਸ਼ੀ ਵੀ ਪਾਇਆ ਸੀ, ਪਰ ਬਾਅਦ ਦੇ ਵਿੱਚ ਉਹ ਗੱਲ ਅੱਗੇ ਤੁਰ ਨਾ ਸਕੀ ਕਿਉਂਕਿ ਪੰਜਾਬ ਵਿਧਾਨ ਸਭਾ ਨੇ ਉਹ ਜਿਹੜੀ ਕਮਿਸ਼ਨ ਦੀ ਰਿਪੋਰਟ ਸੀਗੀ ਉਹਨੂੰ ਖਾਰਜ ਕਰ ਦਿੱਤਾ ਸੀ। ਇੱਥੇ ਹੁਣ ਸਮਾਂ ਹੋ ਗਿਆ ਦਲਜੀਤ ਜੀ, ਬਹੁਤ ਬਹੁਤ ਧੰਨਵਾਦ। ਇੱਥੇ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਇਹ ਮਸਲਾ ਅਕਾਲੀ ਭਾਜਪਾ ਗੱਠਜੋੜ ਦਾ ਮਸਲਾ ਇਸੇ ਤਰ੍ਹਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਅਕਾਲੀ ਭਾਜਪਾ ਗੱਠਜੋੜ ਦੀ, ਕੀ ਇਹ ਗੱਠਜੋੜ ਜਿਹੜਾ ਵਾ ਉਹ 2017 ਚੋਣਾਂ 'ਚ ਕਾਇਮ ਰਹੂਗਾ ਕਿ ਨਹੀਂ। ਇਹ ਵੀ ਪਤਾ ਲੱਗਾ, ਮੈਂ ਦੱਸਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਬਾਦਲ ਸਾਹਿਬ ਭਾਜਪਾ ਦੇ ਨਾਲ ਗੱਠਜੋੜ ਕਾਇਮ ਸ਼ਾਇਦ ਰੱਖਣਾ ਚਾਹੁੰਦੇ ਆ, ਸੁਖਬੀਰ ਸਿੰਘ ਬਾਦਲ ਭਾਜਪਾ ਨੂੰ ਛੱਡ ਕੇ BSP ਦੇ ਨਾਲ ਗੱਠਜੋੜ ਕਰਨ 'ਚ ਜ਼ਿਆਦਾ ਇੱਛੁੱਕ ਨੇ। ਇਹ ਕਈ ਸਾਲਾਂ ਤੋਂ ਇਸ ਤਰ੍ਹਾਂ ਦੀ ਉਹਨਾਂ ਦੀ ਇੱਛਾ ਵਾ। ਉਹ ਸ਼ਾਇਦ 1996 ਦਾ ਜਿਹੜਾ ਤਜ਼ਰਬਾ ਵਾ ਉਹ ਦੁਹਰਾਉਣਾ ਚਾਹੁੰਦੇ ਨੇ। ਉਹਨਾਂ ਲੋਕ ਸਭਾ 1996 ਦੀਆਂ ਲੋਕ ਸਭਾ ਚੋਣਾਂ 'ਚ ਅਕਾਲੀ ਦਲ ਅਤੇ ਬਸਪਾ BSP ਜਿਹਨੂੰ ਕਹਿੰਦੇ ਆ, ਉਹਨਾਂ ਨੇ ਇਕੱਠੇ ਚੋਣਾਂ ਲੜ ਕੇ 13 ਸੀਟਾਂ 'ਚ ਜਿੱਤ ਹਾਸਿਲ ਕੀਤੀ ਸੀ। 8 ਅਕਾਲੀ ਦਲ ਨੂੰ ਸੀਟਾਂ ਆਈਆਂ ਸੀ ਅਤੇ 3 BSP ਨੂੰ ਉਦੋਂ ਸੀਟਾਂ ਆਈਆਂ ਸਨ। ਇਹ 3 BSP ਦੀਆਂ ਸੀਟਾਂ ਸੀ, ਫਿਰੋਜ਼ਪੁਰ, ਹੁਸ਼ਿਆਰਪੁਰ ਅਤੇ ਮੇਰੇ ਖਿਆਲ ਫਿਲੌਰ। ਪੰਜਾਬ 'ਚ ਕਾਫੀ ਦਲਿਤ ਵਰਗ ਦੇ ਲੋਕ ਰਹਿੰਦੇ ਆ, ਸਾਰੇ ਮੁਲਕ ਦੇ ਵਿੱਚ ਸਭ ਤੋਂ ਜ਼ਿਆਦਾ ਦਲਿਤਾਂ ਦੀ ਗਿਣਤੀ ਪੰਜਾਬ ਦੇ ਵਿੱਚ ਆ। ਮੇਰੇ ਖਿਆਲ 35-37% ਦਲਿਤ ਵਰਗ ਜਿਹੜਾ ਵਾ ਪੰਜਾਬ 'ਚ ਆ, ਟੋਟਲ ਪਾਪੂਲੇਸ਼ਨ ਦਾ 35-37% ਹਿੱਸਾ ਦਲਿਤ ਨੇ। ਇਸੇ ਕਰਕੇ ਸ਼ਾਇਦ 117 ਸੀਟਾਂ ਤੋਂ ਕਰੀਬ 34 ਸੀਟਾਂ ਜਿਹੜੀਆਂ ਵਾ ਉਹ ਰਾਖਵੀਆਂ ਨੇ, ਯਾਨੀ ਰਿਜ਼ਰਵ ਨੇ।
ਕੀ ਅਕਾਲੀ ਦਲ ਬੀ ਐੱਸ ਪੀ ਦਾ ਗੱਠਜੋੜ ਅਕਾਲੀ ਦਲ ਭਾਜਪਾ ਦੇ ਗੱਠਜੋੜ ਨਾਲੋਂ ਬਿਹਤਰ ਸਾਬਤ ਹੋਵੇਗਾ? ਤੁਸੀਂ ਵੀ ਇਸ ਮਸਲੇ 'ਤੇ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਕੁਝ ਕਾਲਰ ਵੀ ਸਾਡੇ ਨਾਲ ਜੁੜੇ ਆ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹਲਵਿੰਦਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸੁਖਪ੍ਰੀਤ ਬੋਲ ਰਹੇ ਹੈਲੋ ਸੈਕਰਾਮੈਂਟ ਤੋਂ ਸੁਖਪ੍ਰੀਤ। ਹਾਂਜੀ ਸੁਖਪ੍ਰੀਤ ਜੀ, ਸਵਾਗਤ ਹੈ। ਥੋੜ੍ਹਾ ਹੌਲੀ ਹੌਲੀ ਬੋਲੋ, ਤੁਸੀਂ ਥੋੜ੍ਹਾ ਤੇਜ਼ ਬੋਲਦੇ ਜੀ ਸੁਖਪ੍ਰੀਤ। ਓਕੇ ਅੰਕਲ ਜੀ, ਅੰਕਲ ਮੈਂ ਇੱਕ ਗੱਲ ਇਹ ਕਹੂੰਗੀ ਕਿ ਯਾਨੀ ਕਿ ਇਹਨਾਂ ਨੂੰ ਸ਼ਾਸਨ ਕਰਦੇ ਨੂੰ 30 ਸਾਲ ਹੋ ਗਏ, ਤਾਂ ਪੰਜਾਬ ਲੁੱਟਦਿਆਂ ਨੂੰ 30 ਸਾਲ ਹੋ ਗਏ, ਨੰਬਰ ਇੱਕ ਜੀ। ਬਾਕੀ ਅੰਕਲ ਇਹ ਭਾਵੇਂ ਇਹ ਬਸਪਾ ਦੇ ਨਾਲ ਆ ਜਾਣ, ਭਾਵੇਂ ਇਹ ਇਹਨਾਂ ਦੇ ਨਾਲ ਆ ਜਾਣ, ਬਸਪਾ ਵੀ ਉੱਦਾਂ ਦੀ ਆ ਤੇ ਭਾਜਪਾ ਵਾਲੇ ਵੀ ਉੱਦਾਂ ਦੇ। ਤੁਹਾਨੂੰ ਪਤਾ ਆ ਉਹਨੇ ਜਿਹੜੀ ਇਹਨਾਂ ਦੀ ਮਾਇਆਵਤੀ ਆ ਬਿਹਾਰ ਦੇ ਵਿੱਚ ਕੀ ਆ, ਉਹਨੇ ਆਪਣਾ ਸਾਰਾ ਕੁਛ ਕਰੋੜਾਂ ਰੁਪਈਆਂ ਦੀ ਪ੍ਰੋਪਰਟੀ ਬਣਾ ਲਈ, ਉੱਥੇ ਕਈ ਕੁਇੰਟਲ ਸੋਨਾ ਖਰੀਦ ਕੇ ਬੈਠੀ ਆ, ਲੁੱਟਣ ਤੋਂ ਉਹ ਵੀ ਨਹੀਂ ਘੱਟ ਹੈਗੇ। ਬਾਕੀ ਅੰਕਲ ਜੀ ਮੈਂ ਤੁਹਾਨੂੰ ਇੱਕ ਇਹਨਾਂ ਦੀ ਲੇਟੈਸਟ ਨਿਊਜ਼ ਦੇਵਾਂ ਜੀ। ਅੱਜ ਨਾ ਇਹ ਡਿਬੇਟ ਕਰਨ ਲੱਗੇ ਸੀਗੇ ਜੀ ਟੀਵੀ ਤੇ, ਬਿਰਸਾ ਸਿੰਘ ਬਟੋਆ ਤੇ ਇੱਕ ਨਾਲ ਉੱਧਰ ਸੀਗਾ ਉਹਨਾਂ ਦਾ ਬੰਦਾ ਸੀਗਾ ਆਪ ਵਾਲਿਆਂ ਦਾ, ਤੇ ਉਹ ਵੀ ਤਾਂ ਉੱਦਾਂ ਦਾ ਹੀ ਉਹ ਸੀਗਾ, ਮਤਲਬ ਉਹਨੂੰ ਡਿਬੇਟ ਜਿੱਦਾਂ ਕਰਨੀ ਨੀ ਆਉਂਦੀ, ਪਤਨੀ ਵਕੀਲ ਵੀ ਏਦਾਂ ਦਾ ਹੀ ਹੋਣਾ, ਮੈਂ ਤਾਂ ਕਹਿੰਦੀ ਹਾਂ। ਉਹ ਹੁਣ ਉਹ ਇਹਨੂੰ ਕਹਿੰਦਾ ਹੁਣ ਤਾਂ, ਪਰ ਇਹਨੂੰ ਬਿਰਸਾ ਸਿੰਘ ਬਟੋਏ ਨੂੰ ਇਹ ਗੱਲ ਕਹੀ ਕਿ ਮੈਂ ਤੇਰਾ ਪਿਛੋਕੜ ਜਾਣਦਾ ਆ, ਉਹਨੇ ਹੋਰ ਤਰ੍ਹਾਂ ਕਿਹਾ ਕਿ ਤੂੰ ਗਦਾਰ ਹੋ ਆ, ਤੂੰ ਗਦਾਰੀ ਕਰਕੇ ਮੁੜ ਕੇ ਹੁਣ ਐਮ ਐਲ ਏ ਦੀ ਕੁਰਸੀ ਤੇ ਆ ਕੇ ਬਹਿ ਗਿਆ ਹਨਾ। ਪਰ ਬਿਰਸਾ ਸਿੰਘ ਬਟੋਆ ਪਤਾ ਉਹਨੂੰ ਕੀ ਕਹਿੰਦਾ, ਕਹਿੰਦਾ ਤੁਸੀਂ ਪਰ ਕਾਹਦੇ ਤੇ ਗੱਲ ਕਰਿਓ ਜ਼ਰੂਰ ਪਲੀਜ਼, ਕਹਿੰਦਾ ਹਾਂ, ਕਹਿੰਦਾ ਮੈਂ ਤੁਹਾਡਾ ਆਮ ਬੰਦਿਆਂ ਨੂੰ ਵੀ ਜਾਣਦਾ ਆ, ਕਹਿੰਦਾ ਆਪਣੀ ਤੀਵੀਆਂ ਛੱਡ ਕੇ ਲੋਕਾਂ ਨੇ ਜਨਾਨੀਆਂ ਲਈ ਫਿਰਦੇ ਆ, ਭਗਵੰਤ ਮਾਨ ਦੇ ਆਪਣੀ ਜਨਾਨੀ ਰੱਖ ਨਹੀਂ ਹੁੰਦੀ ਲੋਕਾਂ ਨੇ ਜਨਾਨੀਆਂ ਕੋਲ, ਏਦਾਂ ਹੀ ਡਿਬੇਟਾਂ ਕਰਦੇ ਹੁੰਦੇ ਆ ਸੂਝਵਾਨ ਲੋਕ। ਚਲੋ ਕਿਸੇ ਹੋਰ ਚੈਨਲ ਬਾਰੇ ਮੇਰੇ ਖਿਆਲ ਮੇਰਾ ਸਹੀ ਨਹੀਂ ਹੋਊਗਾ ਸੁਖਪ੍ਰੀਤ, ਵੀ ਮੈਂ ਉਹਦੇ 'ਤੇ ਟਿੱਪਣੀ ਕਰਾਂ। ਹਰ ਚੈਨਲ, ਹਰ ਇਨਸਾਨ ਦਾ ਆਪਣਾ ਨਜ਼ਰੀਆ ਹੁੰਦਾ ਚੀਜ਼ਾਂ ਦਾ। ਮੇਰੇ ਖਿਆਲ ਡਿਬੇਟ ਦਾ ਮਤਲਬ ਇਹ ਹੁੰਦਾ ਵਾ ਵੀ ਜਿਹੜੇ ਮਸਲੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਵਿਚਾਰੀਏ, ਵਿਚਾਰ ਵਟਾਂਦਰਾ ਕਰੀਏ, ਸੋ ਦੈਟ ਉਹਦਾ ਕੋਈ ਫਾਇਦਾ ਹੋਵੇ। ਸੋ ਕੋਸ਼ਿਸ਼ ਹਮੇਸ਼ਾ ਇਹੋ ਜਿਹੀ ਹੋਣੀ ਚਾਹੀਦੀ ਹੈ। ਸੁਖਪ੍ਰੀਤ ਬਹੁਤ ਬਹੁਤ ਧੰਨਵਾਦ। ਜਿਹੜੀ ਤੁਸੀਂ ਗੱਲ ਕੀਤੀ ਆ ਕਿ ਭਾਵੇਂ ਉਹ ਇੱਕ ਨਾਲ ਆ ਜਾਣ ਜਾਂ ਦੂਜੇ ਨਾਲ ਆ ਜਾਣ, ਕਾਰਗੁਜ਼ਾਰੀ ਉਸੇ ਤਰ੍ਹਾਂ ਰਹੇਗੀ। ਸ਼ਾਇਦ ਇਸੇ ਕਰਕੇ ਲੋਕ ਜਿਹੜੇ ਆ ਉਹ ਅਕਾਲੀ ਦਲ, ਕਾਂਗਰਸ, ਭਾਜਪਾ, ਬਸਪਾ, ਇਹ ਜਿਹੜੀਆਂ ਪੁਰਾਣੀਆਂ ਪਾਰਟੀਆਂ ਵਾ ਉਹਨਾਂ ਨੂੰ ਦਿੱਲੀ ਦੇ ਵਿੱਚ ਉਹਨਾਂ ਨੇ ਛੱਡ ਕੇ ਆਮ ਆਦਮੀ ਪਾਰਟੀ ਨੂੰ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਆ ਉਹ ਬਿਹਤਰ ਕਾਰਗੁਜ਼ਾਰੀ ਲੈ ਕੇ ਆਵੇ। ਔਰ ਸ਼ਾਇਦ ਇਹੋ ਜਿਹੀ ਆਸ਼ਾਵਾਂ ਹੀ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਪੰਜਾਬੀ ਬਾਹਰ ਵੱਸਦੇ ਆ ਉਹਨਾਂ ਦੀਆਂ ਵੀ ਨੇ ਕਿ ਇੱਥੇ ਵੀ ਕੋਈ ਨਵੀਂ ਕਾਰਗੁਜ਼ਾਰੀ ਜਿਹੜੀ ਆ ਉਹ ਆ ਸਕੇ। ਇਨਫੈਕਟ ਇੱਕ ਇਹ ਵੀ ਫੀਲਿੰਗ ਹੈ, ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਪਿਛਲੀਆਂ ਦੋ ਚੋਣਾਂ ਦੇ ਵਿੱਚ ਵੀ ਬੀ ਐੱਸ ਪੀ ਦੇ ਨਾਲ ਅਕਾਲੀ ਦਲ ਦੀ ਕੋਈ ਗੱਠਜੋੜ ਨਹੀਂ ਸੀ, ਪਰ ਇੱਕ ਫੀਲਿੰਗ ਜ਼ਰੂਰ ਆ ਵੀ ਬੀ ਐੱਸ ਪੀ ਦੇ ਕੁਝ ਕੈਂਡੀਡੇਟਸ ਜਿਹੜੇ ਆ ਉਹਨਾਂ ਨੇ ਅੰਦਰਲੇ ਖਾਤੇ ਪੈਸੇ ਲੈ ਕੇ ਜਾਂ ਅਦਰਵਾਈਜ਼ ਅੰਦਰਲੇ ਖਾਤੇ ਉਹਨਾਂ ਨੇ ਅਕਾਲੀ ਦਲ ਦੀ ਮਦਦ ਕੀਤੀ। ਸ਼ਾਇਦ ਇਸੇ ਕਰਕੇ ਹੀ ਅਕਾਲੀ ਦਲ ਨੂੰ ਕਰੀਬ 10-15 ਸੀਟਾਂ ਦੇ ਵਿੱਚ ਫਾਇਦਾ ਹੁੰਦਾ ਲੱਗਦਾ, ਖਾਸ ਕਰਕੇ 2012 ਦੀਆਂ ਚੋਣਾਂ ਦੇ ਵਿੱਚ। ਇਸੇ ਕਰਕੇ ਤੁਸੀਂ ਵੇਖਿਆ ਵਾ ਵੀ ਉਹਨਾਂ ਚੋਣਾਂ ਦੇ ਵਿੱਚ 117 ਸੀਟਾਂ ਤੋਂ ਕਰੀਬ 56 ਸੀਟਾਂ ਜਿਹੜੀਆਂ ਵਾ ਅਕਾਲੀ ਦਲ ਇਕੱਲੇ ਹੀ ਜਿੱਤ ਗਿਆ ਸੀ। ਸੋ 10-15 ਸੀਟਾਂ ਜਾਂ 8-10 ਸੀਟਾਂ ਦੇ ਵਿੱਚ ਡੈਫੀਨੇਟਲੀ ਫਾਇਦਾ ਜਿਹੜਾ ਵਾ ਉਹ ਹੋਇਆ ਸੀ। ਸੁਖਪ੍ਰੀਤ ਧੰਨਵਾਦ, ਤੁਸੀਂ ਕਾਲ ਕਰਨ ਦੀ ਇਹ ਖੇਚਲ ਕੀਤੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਇਸ ਮਸਲੇ 'ਤੇ, ਅਕਾਲੀ ਭਾਜਪਾ ਗੱਠਜੋੜ ਦੇ ਮਸਲੇ 'ਤੇ ਕੀ ਦ੍ਰਿਸ਼ਟੀਕੋਣ ਆ, ਕੀ ਉਹਨਾਂ ਦਾ ਪ੍ਰਸਤਾਵ ਆ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹਾਂਜੀ ਕੁਲਵੰਤ ਸੇ ਬੋਲਦਾ ਮੈਂ ਦਿਲਿਆ। ਹਾਂਜੀ ਹਾਂਜੀ ਕੁਲਵੰਤ ਸਿੰਘ ਜੀ, ਮੇਰਾ ਥੋੜਾ ਜਿਹਾ ਮਸਲਾ ਹਟ ਕੇ ਆ ਵੀ ਚਲੋ ਇਸ ਗੱਲ ਬਾਰੇ ਮੈਂ ਕਰਾਂਗਾ। ਮੈਂ ਕੱਲ ਗੱਲ ਕਰਨੀ ਬਾਕੀ ਰਹਿ ਗਈ ਸੀ ਮੇਰੀ, ਕੱਲ ਜਦੋਂ ਬਾਲਟੀਮੋਰ ਇਹ ਮੀਟਿੰਗ ਚੱਲ ਰਹੀ ਸੀ ਚੰਦੂ ਮਾਜਰਾ ਜੀ ਤੇ ਜੀ ਕੇ ਹੁਣਾਂ ਦੀ ਬਾਲਟੀਮੋਰ ਚ ਜੀ, ਤੇ ਉਦੋਂ ਜਦੋਂ ਸਟੇਜ ਤੋਂ ਥੱਲੇ ਉੱਤਰ ਆਏ ਨੇ ਸਾਰੇ ਖਾਣਾ ਖਾਣ ਲੱਗੇ ਨੇ ਤੇ ਇਹਨਾਂ ਦੀ ਕਮੇਟੀ ਦੇ ਮੈਂਬਰ ਨੇ ਸਰਦਾਰ ਹਰਜੀਤ ਸਿੰਘ ਹੁੰਦਾ ਅੱਛਾ ਜੀ, ਉਹ ਮੈਨੂੰ ਨਾਲ ਲੈ ਕੇ ਵੀ ਆਓ ਤੁਹਾਡਾ ਇੱਕ ਮਸਲਾ ਜਿਹੜਾ ਦੱਸਦੇ ਉਹ ਗੱਲ ਕਰੀਏ। ਚੰਦੂ ਮਾਜਰਾ ਜੀ ਕੋਲ ਗਏ, ਉੱਥੇ ਫੋਟੋ ਖਿਚਵਾਉਣ ਦਾ ਬੜਾ ਜ਼ੋਰ ਸੀ ਜੀ, ਉਹਨਾਂ ਨੇ ਜਾ ਕੇ ਫਿਰ ਵਾਕ ਵੀ ਕਰਾਈ ਵੀ ਇਹ ਫਲਾਣਾ ਸਿੰਘ ਆ, ਤੇ ਜਿਹੜੇ ਪ੍ਰੋਫੈਸਰ ਅੱਗੇ ਤੁਸੀਂ ਪੜ੍ਹੇ ਹੋ ਡਾਕਟਰ ਨਿਰਮਲ ਸਿੰਘ ਆਜ਼ਾਦ ਅੱਗੇ ਇਹ ਉਹਦੇ ਬ੍ਰਦਰ ਨੇ ਪਟਿਆਲੇ, ਤੇ ਉਹਨਾਂ ਕੰਨ ਕੀਤਾ ਥੋੜਾ ਜਿਹਾ, ਹਾਂ ਦੱਸੋ ਕੀ ਮਸਲਾ, ਤੇ ਮੂੰਹ ਫੇਰ ਉਹ ਫੋਟੋ ਵਾਲਿਆਂ ਦਾ ਕਰ ਲਿਆ। ਮੈਂ ਹਾਂ ਜੀ ਮੇਰੇ ਵੱਲ ਨੂੰ ਮੂੰਹ ਕਰੋ ਤੇ ਗੱਲ ਕਰਾਂ, ਨਹੀਂ ਅਖੇ ਕੰਨ ਆ ਮੇਰਾ ਤੁਹਾਡੇ ਵੱਲ। ਮੈਂ ਆਖਿਆ ਇਸ ਤਰ੍ਹਾਂ ਨਹੀਂ ਗੱਲ ਹੁੰਦੀ, ਤੁਸੀਂ ਫੋਟੋ ਖਿਚਾ ਲਓ ਤੇ ਫੇਰ ਸੁਣਿਓ ਮੇਰੀ। ਉਹ ਹੋਈ ਇਸ ਤਰ੍ਹਾਂ ਜੀ ਵੀ ਮੈਂ ਆਖਿਆ ਜੀ ਇਸ ਤਰ੍ਹਾਂ ਸਾਡਾ ਮਸਲਾ ਵਾ, ਹੈਲਪਲਾਈਨ ਵਾਲਿਆਂ ਨੇ ਕਾਲ ਕੀਤੀ ਆ, ਉਹਨਾਂ ਗਾੜੀ ਗੱਲ ਤੋਰੀ ਆ, ਅਖੀਰ ਜਿਹੜੀ ਤੇਰੇ ਕੋਲ ਅਸਾਂ ਰਕਮ ਲੈਣੀ ਸੀ
ਉਹ ASI ਜਿਹੜਾ ਇਨਵੈਸਟੀਗੇਸ਼ਨ ਅਫਸਰ ਆ ਉਹਨੂੰ ਸਾਫ਼ ਤੌਰ 'ਤੇ ਇਹ ਗੱਲ ਕਹਿ ਗਏ ਨੇ ਵੀ ਇੰਨੀ ਰਕਮ ਲੈਣੀ ਆ ਤਾਂ ਲੈ ਲੈਣ ਤੇ ਜੇ ਨਹੀਂ ਲੈਣੀ ਤਾਂ ਹਾਂ ਇਹ ਵੀ ਨਹੀਂ ਦੇਣੀ ਜਿੰਨਾ ਚਿਰ ਇੰਨੀ ਲੈ ਕੇ ਲਿਖ ਕੇ ਨਹੀਂ ਦਿੰਦੇ ਜੀ। ਔਰ ਉਸ ASI ਦਾ ਵੀ ਉਹਨਾਂ ਨਾਲ ਮਿਲੀ ਭੁਗਤ ਦਾ ਇੱਥੋਂ ਸਬੂਤ ਹੁੰਦਾ ਵੀ ਉਹਨੇ ਵੀ ਇਹੋ ਗੱਲ ਕੀਤੀ, ਨਹੀਂ ਤਾਂ ਉਹ ਕਹਿੰਦਾ ਵੀ ਇੰਨੀ ਦਓ ਹਾਂ ਅਤੇ ਅਗਲੀ ਦਾ ਕਰਾਰ ਕਰੋ ਜੀ। ਉਹਨੇ ਗੋਲਮੋਲ ਗੱਲ ਕੀਤੀ, ਜਦੋਂ ਮੈਂ ਇਹ ਗੱਲ ਕੀਤੀ ਆ ਚੰਦੂ ਮਾਜਰਾ ਜੀ ਨਾਲ ਤੇ ਉਹ ਆਉਂਦੇ ਨੇ ਭਾਈ ਤੁਸੀਂ ਨਾ 181 ਨੰਬਰ ਤੇ ਗੱਲ ਕਰੋ ਜਾਂ ਇਹ ਜੇ ਸੁਖਬੀਰ ਜੀ ਦਾ ਨੰਬਰ ਹੈ ਉਹਦੇ ਤੇ। ਉਹ ਮੈਂ ਕਿਹਾ ਸਵਾਲ ਚੰਦੂ ਮਾਜਰਾ ਜੀ ਇਹ ਆ ਵੀ ਜਾਣੀ ਤੇ ਗੱਲ ਉਸੇ ਪਲੇਟਫਾਰਮ ਤੇ ਆ ਤੇ ਤੁਸੀਂ ਇਹਦੇ ਬਾਰੇ ਚ ਕੁਝ ਕਹੋ ਹਾਂ ਉਹਨਾਂ ਨੂੰ? ਕੋਈ ਨੀ ਕਰੋ, ਮਸਲਾ ਜੇ ਨਾ ਹੱਲ ਹੋਇਆ ਮੇਰੇ ਨਾਲ ਗੱਲ ਕਰੋ, ਮੈਂ ਹੱਲ ਖੁਦ ਕਰ ਰਿਹਾ। ਇਹ ਕੱਲ ਇਹਨਾਂ ਲੀਡਰਾਂ ਦਾ ਐਨਰਾਈ ਮਸਲਿਆਂ ਤੇ ਇਹ ਸੀ, ਇਹ ਗੱਲ ਉਦੋਂ ਬਾਅਦ ਚ ਹੋਈ ਆ। ਦੂਜਾ ਮਸਲਾ ਮੇਰਾ ਇਹ ਆ ਵੀ ਨਸ਼ਿਆਂ ਦੀ ਗੱਲ ਪਈ, ਰਾਜਸਥਾਨ ਚੋਂ ਆਉਂਦੇ ਨੇ ਤੇ ਪਾਕਿਸਤਾਨ ਤੋਂ ਆਉਂਦੇ ਹਨ, BSF ਦੇ ਖਿਲਾਫ ਇਹਨਾਂ ਨੇ ਮੋਰਚਾ ਵੀ ਲਾਤਾ। ਮੇਰੀ ਬੇਨਤੀ ਇਹ ਆ ਵੀ ਇਹ ਸਟੇਟ ਸਰਕਾਰ ਕਾਹਦੇ ਲਈ ਆ, ਇਹਨਾਂ ਦੀ CID ਪੁਲਿਸ ਕਾਹਦੇ ਲਈ ਆ? ਜੇ ਉਹ ਰਾਜਸਥਾਨ ਵੱਲੋਂ ਆਉਂਦੇ ਟਰੱਕ ਜਾਂ ਡਰੱਗ ਕਿਸੇ ਵੀ ਵਹੀਕਲ ਤੇ ਆਉਣ, ਪੈਦਲ ਆਉਣ, ਜੇ ਰੋਕ ਨਹੀਂ ਸਕਦੇ, ਇਹ ਸਿਰਫ ਇੱਕ ਦੂਜੇ ਤੇ ਐਲੀਗੇਸ਼ਨ ਲਾਉਣ ਵਾਲੇ ਹੀ ਨੇ। ਨੰਬਰ 3, ਇਹ ਜਿਹੜੀ ਗੱਲ ਆ ਹਲਚਲ BJP ਤੇ ਅਕਾਲੀ ਦਲ ਦੀ, ਇਹਦੇ ਵਿੱਚ ਸਰਦਾਰ ਬਾਦਲ ਵੱਡੇ ਇਹ ਅਖੀਰ ਕੁੰਦੇ ਨੇ ਹੁਣ ਤੋਂ ਡੇਢ ਸਾਲ ਕੁ ਤੋਂ ਪਹਿਲਾਂ, ਭਈ ਇਹ BJP ਦਾ ਤੇ ਗਠਬੰਧਨ ਅਕਾਲੀਆਂ ਦਾ ਬੜਾ ਪੱਕਾ ਵਾ, ਨੌ ਮਾਰ ਦਾ ਰਿਸ਼ਤਾ। ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਹਿੱਲ ਜੁੱਲ ਲਾਰਜ ਸਕੇਲ ਤੇ ਪੁੱਜ ਚੁੱਕੀ ਆ ਤੇ ਇਹਨਾਂ ਨੂੰ ਕਹਿਣ ਦੀ ਲੋੜ ਤਾਂ ਪਈ ਆ, ਨਹੀਂ ਤੇ ਪਿਛਲੇ 5 ਸਾਲਾਂ 'ਚ ਇੱਕ ਵਾਰੀ ਵੀ ਕਦੇ ਇਹਨਾਂ ਦੋਵਾਂ ਪਾਰਟੀਆਂ ਦੇ ਰਿਸ਼ਤਿਆਂ ਦੀ ਗੱਲ ਨਹੀਂ ਸੀ ਚੱਲੀ। ਇੱਥੋਂ ਇਹ ਜਾਪਦੇ ਨੇ ਖਤਰੇ ਜਿਹੜੇ ਨੇ ਉਹ ਮੰਡਰਾ ਰਹੇ ਨੇ ਤੇ ਠੀਕ ਆ, ਲੀਡਰਸ਼ਿਪ ਉੱਤੋਂ ਐਲਾਨ ਕਰੀ ਜਾਂਦੀ ਆ। ਬਿਲਕੁਲ ਬਿਲਕੁਲ ਕੁਲਵੰਤ ਸਿੰਘ ਜੀ, ਠੀਕ ਕਿਹਾ ਤੁਸੀਂ, ਖਤਰੇ ਦੇ ਜਿਹੜੇ ਬੱਦਲ ਆ ਉਹ ਡੈਫੀਨੇਟਲੀ ਮੰਡਰਾ ਰਹੇ ਆ, ਇਸੇ ਕਰਕੇ ਹੀ ਮੰਡਰਾ ਰਹੇ ਆ, ਇਸੇ ਕਰਕੇ ਇਹ ਗੱਲ ਜਿਹੜੀ ਆ ਦੁਬਾਰਾ ਤੁਰੀ ਆ। ਬਾਕੀ ਚੰਗੀ ਗੱਲ ਆ ਕਿ ਤੁਸੀਂ ਜਿਹੜੇ ਉੱਥੇ ਚੰਦੂ ਮਾਜਰਾ ਅਤੇ GK ਉੱਥੇ ਮਨਜੀਤ ਸਿੰਘ GK ਆਏ, ਉਹਨਾਂ ਤੱਕ ਆਪਣੀ ਗੱਲ ਜ਼ਰੂਰ ਪਹੁੰਚਾਈ, ਐਟਲੀਸਟ ਉਹਨਾਂ ਨੂੰ ਪਤਾ ਤਾਂ ਲੱਗਾ ਨਾ ਵੀ ਉੱਥੇ ਲੋਕਾਂ ਦੀਆਂ ਕਿਹੋ ਜਿਹੇ ਉਹਨਾਂ ਦੇ ਮਸਲੇ ਆ। ਬਾਕੀ ਇਹ ਮਸਲੇ ਹੱਲ ਹੋਣੇ ਕਿ ਨਹੀਂ ਹੋਣੇ, ਇਹਨਾਂ ਵਿਜ਼ਿਟਸ ਦੇ ਨਾਲ ਹੱਲ ਨਹੀਂ ਹੁੰਦੇ, ਇੱਕ ਜਿੰਨਾ ਚਿਰ ਤੱਕ ਕਾਰਗੁਜ਼ਾਰੀ ਦੇ ਵਿੱਚ ਬਿਹਤਰੀ ਨਹੀਂ ਆਉਂਦੀ, ਸਿਸਟਮੈਟਿਕ ਚੇਂਜ ਨਹੀਂ ਆਉਂਦੀ, ਸਿਸਟਮ ਦੇ ਵਿੱਚ ਚੇਂਜ ਬਦਲਾਵ ਨਹੀਂ ਆਉਂਦਾ, ਉਹਨਾਂ ਚਿਰ ਤੱਕ ਇਹਨਾਂ ਵਿਜ਼ਿਟਸ ਦਾ ਕੋਈ ਫਾਇਦਾ ਨਹੀਂ। ਇਹ ਤਾਂ ਵਾਕਈ ਸਿਰਫ ਫੋਟੋ ਆਪਸ ਹੁੰਦੀਆਂ ਵਾ, ਮੇਰੇ ਖਿਆਲ ਤੋਂ ਤੁਸੀਂ ਵੀ ਐਵੇਂ ਤੁਹਾਨੂੰ ਲੱਗਾ ਕਿ ਤਾਂ ਆਪਣਾ ਮਸਲਾ ਤੁਹਾਡਾ ਸੋਲਵ ਹੋ ਜਾਣਾ, ਮੇਰਾ ਖਿਆਲ ਤੁਹਾਨੂੰ ਵੀ ਫੋਟੋ ਖਿਚਾ ਕੇ ਅਤੇ ਖਾਣਾ ਖਾ ਕੇ ਮੇਰੇ ਖਿਆਲ ਸੰਤੁਸ਼ਟ ਹੋ ਕੇ ਅਤੇ ਘਰ ਆ ਜਾਣਾ ਚਾਹੀਦਾ ਸੀਗਾ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਹੈਲੋ, ਹਾਂਜੀ ਹਾਂਜੀ, ਮੈਂ ਨਾ ਦਲਬੀਰ ਕੌਰ ਹੈ ਜੀ ਅਤੇ ਮੈਂ ਅਮਰੀਕਾ ਤੋਂ ਬੋਲਦੀ ਹਾਂ। ਬਲਜੀਤ ਕੌਰ ਅਮਰੀਕਾ ਤੋਂ ਕਿੱਥੋਂ ਬੋਲ ਰਹੇ ਜੀ? ਓਹਾਇਓ ਸਟੇਟ। ਓਹਾਇਓ ਤੋਂ, ਹਾਂਜੀ ਬਲਜੀਤ ਕੌਰ ਜੀ, ਦੱਸੋ ਤੁਹਾਡਾ ਕੀ ਵਿਚਾਰ ਆ ਜਿਹੜਾ ਅਸੀਂ ਮਸਲਾ ਵਿਚਾਰ ਰਹੇ ਹਾਂ? ਵੈਸੇ ਮੈਂ ਇਸ ਮਸਲੇ 'ਤੇ ਦੱਸ ਦਿੰਦੀ ਹਾਂ, ਮੇਰਾ ਮਸਲਾ ਇਹ ਹੈ ਕਿ ਮੈਂ ਰੋਜ਼ ਅਸੀਂ ਤੁਹਾਡਾ ਸੁਣਦੇ ਹਾਂ ਜੋ ਵੀ ਪ੍ਰੋਗਰਾਮ ਆਉਂਦਾ ਵੀ ਪੰਜਾਬ ਬਾਰੇ ਨਸ਼ੇ, ਮੈਂ ਦੱਸਣਾ ਸੀ ਤੁਹਾਨੂੰ ਵੀ ਮੈਂ UP ਨੂੰ ਬਿਲੋਂਗ ਕਰਦੀ ਹਾਂ, ਇੰਨੇ ਜ਼ਿਆਦਾ ਨਸ਼ੇ ਪਿਛਲੇ 2 ਸਾਲ ਦੇ ਵਿੱਚ 9 ਮੁੰਡੇ 18 ਤੋਂ 22 ਸਾਲ ਦੀ ਉਮਰ ਦੇ ਜਵਾਨ ਕਈ ਮੈਰਿਡ ਕੁਛ ਅਨਮੈਰਿਡ, ਅਤੇ ਉਹ ਮਸਲਾ ਕੌਣ ਉਠਾਵੇ? ਮਤਲਬ ਤੁਸੀਂ ਸਿਰਫ ਪੰਜਾਬ ਦਾ ਮਸਲਾ ਉਠਾਉਂਦੇ ਹੋ? ਨਹੀਂ, ਅਸੀਂ ਸਾਰੇ ਪਾਸਿਆਂ ਦੀ ਗੱਲ ਕਰ ਸਕਦੇ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਪਰ ਪ੍ਰਾਇਮਰਲੀ ਕਿਉਂਕਿ ਅਸੀਂ ਇਹ ਪੰਜਾਬੀ 'ਚ ਪ੍ਰੋਗਰਾਮ ਕਰਦੇ ਹਾਂ ਅਤੇ ਜ਼ਿਆਦਾ ਸਾਰੇ ਸੁਣਨ ਵਾਲੇ ਪੰਜਾਬੀ ਜਿਹੜੇ ਬਾਹਰ ਵੀਰ ਆ ਜਾਂ ਪਰਿਵਾਰ ਆ ਉਹ ਸੁਣਦੇ ਆ, ਸੋ ਇਸ ਕਰਕੇ ਜ਼ਿਆਦਾ ਪੰਜਾਬ ਦੀ ਗੱਲ ਇਨਵੇਰੇਬਲੀ ਹੋ ਜਾਂਦੀ ਆ, ਲੇਕਿਨ ਅਸੀਂ ਡੈਫੀਨੇਟਲੀ ਬਾਹਰ ਦੀਆਂ ਗੱਲਾਂ ਵੀ ਕਰਦੇ ਹਾਂ। ਕਈ ਹੋਰ ਰਾਜਾਂ ਦੇ ਵਿੱਚ ਵੀ ਨਸ਼ਿਆਂ ਦੀ ਬੜੀ ਸੀਰੀਅਸ ਪ੍ਰੋਬਲਮ ਆ, ਕਈ ਥਾਵਾਂ 'ਤੇ ਨਜਾਇਜ਼ ਸ਼ਰਾਬ ਕਰਕੇ ਵੀ ਜਿਹੜੀ ਦੇਸੀ ਸ਼ਰਾਬ ਲੋਕ ਆਪਣੇ ਘਰਾਂ 'ਚ ਕੱਢਦੇ ਆ ਉਹਦੇ ਕਰਕੇ ਵੀ ਬਹੁਤ ਸਾਰੀਆਂ ਮੌਤਾਂ ਹੋ ਜਾਂਦੀਆਂ ਵਾ, ਸੋ ਮੇਰਾ ਖਿਆਲ ਆ ਕਾਰਗੁਜ਼ਾਰੀ ਸਾਰੇ ਪਾਸੇ ਹੀ ਇੱਕ ਬਿਹਤਰੀ ਲਿਆਉਣ ਦੀ ਡੈਫੀਨੇਟਲੀ ਲੋੜ ਆ। ਬਲਜੀਤ ਕੌਰ ਜੀ, ਕੋਈ ਸਪੈਸੀਫਿਕ ਗੱਲ ਤੁਸੀਂ ਸੁਝਾਅ ਦੇਣਾ ਚਾਹੁੰਦੇ ਜੇ ਵੀ ਇਹ ਨਸ਼ਿਆਂ ਦੇ ਉੱਤੇ ਜਾਂ ਹੋਰ ਕਿਸੇ ਮਸਲੇ 'ਤੇ ਕਿਵੇਂ ਠੱਲ ਪਾਈ ਜਾ ਸਕਦੀ ਆ? ਹਾਂਜੀ, ਮੇਰਾ ਇਹ ਹੈ ਕਿ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਆਪਣੇ ਬੱਚੇ ਨੂੰ ਜਦੋਂ ਰੇਸ ਕਰਦੇ ਉੱਥੇ ਅਲਰਟ ਹੋਣਾ ਚਾਹੀਦਾ ਜੀ, ਫਿਰ ਸਕੂਲ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਇਹੋ ਜਿਹਾ ਵਿਸ਼ਾ ਹੋਣਾ ਚਾਹੀਦਾ ਜਿੱਤੋਂ ਸ਼ੁਰੂ ਤੋਂ ਬੱਚਿਆਂ ਨੂੰ ਪਤਾ ਲੱਗੇ ਕਿ ਇਹ ਕਿੰਨੇ ਖਤਰਨਾਕ ਨੇ ਸਿਹਤ ਵਾਸਤੇ, ਸਮਾਜ ਵਾਸਤੇ। ਜਿਵੇਂ ਕੋਈ ਬੁਰੇ ਵੀਡੀਓ ਤਾਂ ਬੱਚਿਆਂ 'ਤੇ ਅਸਰ ਹੁੰਦਾ, ਅਤੇ ਜ਼ਰੂਰ ਹੀ ਬੱਚਿਆਂ ਦੇ ਉੱਤੇ ਜਦੋਂ ਆਪਾਂ ਐਜੂਕੇਸ਼ਨ, ਜਿੱਦਾਂ ਫਿਜੀਕਲ ਐਜੂਕੇਸ਼ਨ ਜ਼ਰੂਰ ਚਾਹੀਦੀ, ਬੱਚੇ ਉੱਧਰ ਨੂੰ ਹੋਣ, ਗੇਮਸ ਹੋਣ, ਅਤੇ ਫਿਰ ਜਿੱਦਾਂ ਫਿਰ ਸਰਕਾਰ ਦਾ ਤਾਂ ਫਿਰ ਜਾ ਕੇ ਆਉਂਦਾ ਨਾ, ਜਦੋਂ ਅਸੀਂ ਬਈ 20-25 ਸਾਲ ਦੇ ਹੋ ਕੇ ਉੱਥੇ ਵਿਚਰਦੇ ਹਾਂ ਲੋਕਾਂ ਵਿੱਚ,
ਤੇ ਇਕੱਲੀ ਆਪਾਂ ਸਰਕਾਰ ਨਹੀਂ ਕੁਛ ਕਰ ਸਕਦੀ, ਸਾਰਿਆਂ ਨੂੰ ਰਲ ਮਿਲ ਕੇ, ਪੇਰੈਂਟਸ ਨੂੰ ਸਭ ਤੋਂ ਪਹਿਲਾਂ, ਫਿਰ ਸਕੂਲ ਦੇ ਵਿੱਚ ਬੱਚਿਆਂ ਨੂੰ ਕੋਈ ਗੁੱਡ ਐਜੂਕੇਸ਼ਨ ਦੇਣੀ ਚਾਹੀਦੀ ਆ। ਤੇ ਤੀਸਰਾ ਮੇਰਾ ਇਹ ਹੈ ਕਿ ਲੋਕ ਕਹਿੰਦੇ ਆ ਕਿ ਅਕਾਲੀ ਦਲ ਨਹੀਂ ਚੰਗਾ, ਮੈਂ ਲੋਕਾਂ ਨਾਲ ਆ, ਮੈਂ ਕਾਂਗਰਸ ਦਾ ਸਵਾਦ ਤੇ ਲੋਕਾਂ ਨੇ ਦੇਖ ਹੀ ਲਿਆ, ਅੱਗੇ ਘੱਟੋ ਘੱਟ ਟਾਇਰ ਚ ਗਲੇ ਚ ਪਾ, ਜੋ ਵੀ ਦਿੱਲੀ ਚ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ। ਬਾਕੀ ਹੁਣ ਆਮ ਆਦਮੀ ਪਾਰਟੀ ਆ ਤੇ ਉਹ ਵੀ ਤਾਂ ਲੋਕ ਇੱਥੋਂ ਹੀ ਆ ਨਾ, ਇੱਥੇ ਪੈਦਾ ਹੋਏ, ਇੱਥੇ ਹੀ ਰੇਜ਼ ਹੋਏ। ਇੱਕ ਅਰਵਿੰਦ ਕੇਜਰੀਵਾਲ ਜੀ ਚੰਗੇ ਹੋਣਗੇ ਤੇ ਬਾਕੀ ਜੇ ਮੇਰੇ ਵਰਗੇ ਵਿੱਚ ਮਾੜੇ ਹੋਣਗੇ ਤੇ ਉਹ ਤਾਂ ਗੰਦਾ ਕਰਨਗੇ ਹੀ ਨਾ ਉਸ ਪਾਰਟੀ ਨੂੰ। ਇਸ ਕਰਕੇ ਲੋਕਾਂ ਨੂੰ, ਹਰ ਇੱਕ ਨੂੰ ਆਪਣੀ ਸੋਚ ਬਦਲਣ ਦੀ ਲੋੜ ਆ, ਪਾਰਟੀ ਕੋਈ ਵੀ ਹੋਵੇ। ਵੱਡੇ ਬਾਦਲ ਸਾਹਿਬ ਬਹੁਤ ਬਿਲਕੁਲ ਬਿਲਕੁਲ ਬਲਜੀਤ ਕੌਰ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਲੋਕਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਆ ਔਰ ਸਹੀ ਬੰਦਿਆਂ ਨੂੰ ਚੁਣਨ ਦੀ ਲੋੜ ਆ। ਹਰ ਪਾਰਟੀ ਦੇ ਵਿੱਚ ਕੋਈ ਚੰਗੇ ਬੰਦੇ ਵੀ ਹੁੰਦੇ ਆ, ਉਹ ਚੰਗੇ ਬੰਦਿਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਚੁਣ ਕੇ ਸਾਹਮਣੇ ਲਿਆਉਣ ਦੀ ਲੋੜ ਹੈ। ਬਾਕੀ ਤੁਸੀਂ ਜਿਹੜੀ ਨਸ਼ਿਆਂ ਬਾਰੇ ਗੱਲ ਕੀਤੀ ਆ ਕਿ ਰਿਸਪੋਂਸਿਬਿਲਟੀ ਸਰਕਾਰਾਂ ਦੀ ਤਾਂ ਡੈਫੀਨੇਟਲੀ ਹੈ, ਪਰ ਉਸ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਰਿਸਪੋਂਸਿਬਿਲਟੀ ਪਹਿਲਾਂ ਪੇਰੈਂਟਸ ਦੀ ਬਣਦੀ ਹੈ। ਪੇਰੈਂਟਸ ਇਨਕਰੀਜ਼ਿੰਗਲੀ ਮੇਰੇ ਖਿਆਲ ਆ ਆਪਣੇ ਬੱਚਿਆਂ ਦੀ ਜਿਹੜੀ ਗਰੋਇੰਗ ਈਅਰਸ ਆ ਉਹਨਾਂ ਦੇ ਵਿੱਚ ਉਹਨਾਂ 'ਤੇ ਧਿਆਨ ਨਹੀਂ ਦਿੰਦੇ। ਇਸੇ ਤਰ੍ਹਾਂ ਹੀ ਸਕੂਲਾਂ ਦੇ ਵਿੱਚ ਜੇ ਬੱਚਿਆਂ ਨੂੰ ਦੱਸਿਆ ਜਾਵੇ ਵੀ ਨਸ਼ਿਆਂ ਦਾ ਕੀ ਨੁਕਸਾਨ ਆ, ਕਾਲਜਸ ਯੂਨੀਵਰਸਿਟੀ ਦੇ ਵਿੱਚ ਦੱਸਿਆ ਜਾਵੇ ਵੀ ਜੇ ਕਿਸੇ ਨੇ ਕੋਈ ਸ਼ਰਾਬ ਪੀਣੀ ਵੀ ਆ ਤਾਂ ਉਹਦੀ ਬਿਲਕੁਲ ਰਿਸਪੋਂਸਿਬਲ ਡਰਿੰਕਿੰਗ, ਸੋਸ਼ਲ ਡਰਿੰਕਿੰਗ ਜਿਹੜੀ ਆ ਉਹ ਬਾਕੀ ਡਰਿੰਕਿੰਗ ਨਾਲ ਕਿਵੇਂ ਵੱਖਰੀ ਹੁੰਦੀ ਆ। ਇਨਫੈਕਟ ਇਹ ਗੱਲਾਂ ਜਿਹੜੀਆਂ ਵਾ ਹੁਣ ਹੋਣ ਲੱਗ ਪਈਆਂ ਵਾ। ਕੱਲ੍ਹ ਪੰਜਾਬ ਸਰਕਾਰ ਨੇ ਇੱਕ ਹਾਈ ਕੋਰਟ ਦੇ ਵਿੱਚ ਇੱਕ ਆਪਣੀ ਇੱਕ ਰਿਪੋਰਟ ਦਰਜ ਕੀਤੀ ਆ ਜਿੱਥੇ ਉਹਨਾਂ ਨੇ ਕਿਹਾ ਵਾ ਵੀ ਅਸੀਂ ਹੁਣ ਸਕੂਲਾਂ ਦੇ ਵਿੱਚ ਸਿਲੇਬਸ ਦੇ ਵਿੱਚ ਹੁਣ ਇੱਕ ਵਿਸ਼ਾ ਪਾਤਾ ਵਾ ਕਿ ਕਿਵੇਂ ਨਸ਼ਿਆਂ ਦਾ ਨੁਕਸਾਨ ਕੀ ਆ ਬਾਡੀ ਨੂੰ। ਇਹ ਚੀਜ਼ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ, ਇਹ ਵੀ ਚੰਗਾ ਵੀ ਐਟਲੀਸਟ ਹੁਣ ਇਹ ਚੀਜ਼ ਸ਼ੁਰੂ ਹੋ ਗਈ। ਔਰ ਮੇਰੇ ਖਿਆਲ ਮੀਡੀਆ ਨੂੰ ਵੀ ਇੱਕ, ਮੈਂ ਅੱਗੇ ਜਾਊਂਗਾ ਔਰ ਕਹੂੰਗਾ ਕਿ ਮੀਡੀਆ ਨੂੰ ਵੀ ਇੱਕ ਜ਼ਿੰਮੇਵਾਰ ਤਰੀਕੇ ਨਾਲ ਇੱਕ ਆਪਣਾ ਫਰਜ਼ ਜਿਹੜਾ ਨਿਭਾਉਣਾ ਚਾਹੀਦਾ, ਲੋਕਾਂ ਨੂੰ ਦੱਸਣਾ ਚਾਹੀਦਾ, ਲਗਾਤਾਰ ਦੱਸਣਾ ਚਾਹੀਦਾ ਵਾ ਜਦੋਂ ਇਸ਼ਤਿਹਾਰ ਵੀ ਦਿੰਦੇ ਹਾਂ ਅਸੀਂ ਡਰਿੰਕਿੰਗ ਦੇ ਵੀ ਇਹਦੇ ਨੁਕਸਾਨ ਜਿਹੜੇ ਆ ਉਹ ਕੀ ਆ। ਬਲਜੀਤ ਕੌਰ ਜੀ ਬਹੁਤ ਬਹੁਤ ਧੰਨਵਾਦ, ਬੜੇ ਚੰਗੇ ਤੁਸੀਂ ਸੁਝਾਅ ਦਿੱਤੇ ਆ ਔਰ ਅਸੀਂ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਜਿਹੜੇ ਸੁਝਾਅ ਆ ਸਾਨੂੰ ਦਿੰਦੇ ਰਹੋਗੇ। ਇੱਕ ਹੋਰ ਮੈਂ ਕਾਲ ਲੈ ਕੇ ਉਸ ਤੋਂ ਬਾਅਦ ਅਸੀਂ ਫਿਰ ਬ੍ਰੇਕ ਲਵਾਂਗੇ। ਹੈਲੋ ਹੈਲੋ ਹਾਂਜੀ ਹਾਂਜੀ ਹੈਲੋ, ਮੈਂ ਸੁਖਦੇਵ ਸੰਧੂ ਬੋਲਦਾ ਹਾਂ ਜੋਰਜੀਆ ਤੋਂ। ਹਾਂਜੀ ਸੁਖਦੇਵ ਜੀ ਸਵਾਗਤ ਹੈ, ਬਿਲਕੁਲ ਤੁਸੀਂ ਔਨ ਏਅਰ ਜੇ, ਦੱਸੋ ਕੀ ਵਿਚਾਰ ਰੱਖਣੇ ਚਾਹੁੰਦੇ ਜੀ। ਮੇਰਾ ਵਿਚਾਰ ਇਹ ਹੈ ਜਿਹੜੇ ਤੁਸੀਂ ਜਿਹੜੇ 17 'ਚ ਇਲੈਕਸ਼ਨ ਹੋਣੇ ਆ ਉਹਦੇ ਬਾਰੇ ਮੇਰਾ ਜਿਹੜਾ ਕਿਆਫਾ ਇਹ ਹੈ ਕਿ ਇਹਨਾਂ ਨੇ ਅਕਾਲੀਆਂ ਨੇ ਅਤੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਅੱਡ ਅੱਡ ਮੁੱਦੇ ਉਠਾਉਣੇ ਆ ਅਤੇ ਅੱਧ ਇਲੈਕਸ਼ਨ ਜਿਹੜਾ ਅਲੱਗ ਲੜਨਗੇ। ਇਹਨਾਂ ਨੂੰ ਪਤਾ ਲੱਗ ਚੁੱਕਾ ਵੀ ਅਸੀਂ ਸਾਡੀ ਇਕੱਠੇ ਰਲਾਂਗੇ ਤਾਂ ਹਾਰ ਹੈ, ਲੇਕਿਨ ਇਹ ਆਪੋ ਆਪਣੇ ਮੁੱਦੇ ਲੈ ਕੇ ਅਲੱਗ ਅਲੱਗ ਲੜਾਈ ਲੜਨਗੇ ਅਤੇ ਲੋਕਾਂ ਨੂੰ ਦਿਖਾਉਣਗੇ ਤਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਪਤਾ ਵੀ ਅਸੀਂ ਬਾਅਦ ਦੇ ਵਿੱਚ ਜਿੱਤ ਕੇ ਸੀਟਾਂ ਦੋਨੇ ਪਾਰਟੀਆਂ ਫਿਰ ਇਕੱਠੀਆਂ ਹੋ ਕੇ ਅਸੀਂ ਰਾਜ ਕਰ ਸਕਦੇ ਹਾਂ, ਵਰਨਾ ਜੇ ਅਸੀਂ ਇਕੱਠੇ ਇਲੈਕਸ਼ਨ ਲੜਾਂਗੇ ਅਸੀਂ ਜਿੱਤ ਨਹੀਂ ਸਕਦੇ। ਇਹਨਾਂ ਨੂੰ ਕਲੀਅਰ ਹੋ ਚੁੱਕਾ ਹੈ ਇਸ ਗੱਲ ਦਾ। ਬੜਾ ਇੰਟਰਸਟਿੰਗ ਪੁਆਇੰਟ ਤੁਸੀਂ ਲਿਆਂਦਾ, ਇੰਟਰਸਟਿੰਗ ਪੁਆਇੰਟ ਲਿਆਂਦਾ ਵਾ ਵੀ ਇਲੈਕਸ਼ਨ ਅੱਡ ਅੱਡ ਲੜਨਗੇ ਪਰ ਇਲੈਕਸ਼ਨ ਤੋਂ ਬਾਅਦ ਇਹ ਦੁਬਾਰਾ ਇਕੱਠੇ ਹੋ ਸਕਦੇ ਆ ਔਰ ਅਰੇਂਜਮੈਂਟ ਕੀ ਹੋਊਗੀ ਇਹ ਮੁਨਸਰ ਸ਼ਾਇਦ ਹੋਊਗਾ ਵੀ ਕਿੰਨੀਆਂ ਕਿੰਨੀਆਂ ਸੀਟਾਂ ਦੋਵੇਂ ਪਾਰਟੀਆਂ ਜਿਹੜੀਆਂ ਵਾ ਉਹ ਜਿੱਤ ਕੇ ਆਉਂਦੀਆਂ। ਬੜਾ ਇੰਟਰਸਟਿੰਗ ਪੁਆਇੰਟ ਆ ਸੁਖਦੇਵ ਜੀ, ਮੇਰੇ ਖਿਆਲ ਇਹੋ ਜਿਹੀ ਗੱਲ ਵੀ ਹੋ ਸਕਦੀ ਆ ਵੀ ਇੱਕ ਸੰਧੀ ਦੇ ਤਹਿਤ ਦੋਵੇਂ ਸੋਚ ਲੈਣ ਕਿ ਅਸੀਂ ਇਲੈਕਸ਼ਨ ਅੱਡ ਅੱਡ ਲੜਨੀ ਆ ਔਰ ਉਸ ਤੋਂ ਬਾਅਦ ਜੇ ਜਿੱਤ ਹਾਸਲ ਹੋ ਗਈ ਸਾਡੀਆਂ ਮੈਜੋਰਿਟੀ ਸੀਟਾਂ ਆ ਗਈਆਂ ਤਾਂ ਆਪਾਂ ਬਾਅਦ 'ਚ ਦੁਬਾਰਾ ਇਕੱਠੇ ਹੋ ਵੀ ਸਕਦੇ ਹਾਂ, ਉਹਦੇ ਨਾਲ ਐਂਟੀ ਇਨਕੰਬੈਂਸੀ ਜਿਹੜੀ ਆ ਉਹ ਵੀ ਡਿਵਾਈਡ ਹੋਜੂ ਔਰ ਉਹਦਾ ਜਿਹੜਾ ਨੁਕਸਾਨ ਆ ਉਹ ਦੋਵਾਂ ਪਾਰਟੀਆਂ ਨੂੰ ਇਕੱਠੇ ਨਹੀਂ ਚੱਲਣਾ ਪਊ। ਇੱਕ ਦੂਜੇ ਨੂੰ ਬਲੇਮ ਕਰ ਸਕਣਗੇ ਜੀ ਉਹ ਤਾਂ ਉਹਨਾਂ ਨੇ ਕੀਤਾ ਅਤੇ ਅਸੀਂ ਇਹਦੇ ਬਲੇਮ ਦੇ ਪਾਤਰ ਨਹੀਂ ਹੈਗੇ। ਇੱਥੇ ਹੁਣ ਸਮਾਂ ਹੋ ਗਿਆ ਦੂਸਰੀ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਵਾਪਸ ਆ ਕੇ ਅਕਾਲੀ ਭਾਜਪਾ ਗੱਠਜੋੜ ਦਾ ਮਸਲਾ ਇਸੇ ਤਰ੍ਹਾਂ ਹੀ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਅਕਾਲੀ ਭਾਜਪਾ ਗੱਠਜੋੜ ਦੀ ਕਿ ਕੀ ਇਹ ਗੱਠਜੋੜ 2017 ਚੋਣਾਂ ਦੇ ਵਿੱਚ, ਚੋਣਾਂ ਤੱਕ ਔਰ ਚੋਣਾਂ ਵਿੱਚ ਇਕੱਠਾ ਇਹ ਜਿਹੜਾ ਕਾਇਮ ਰਹੂਗਾ ਕਿ ਨਹੀਂ ਰਹੂਗਾ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਭਾਵੇਂ ਪੰਜਾਬ ਦੇ ਸ਼ਹਿਰਾਂ 'ਚ ਜ਼ਿਆਦਾ ਹਿੰਦੂ ਵਰਗ ਦੇ ਲੋਕ ਵੱਸਦੇ ਨੇ ਪਰ ਫਿਰ ਵੀ ਹੁਣ ਤੱਕ ਜਦੋਂ ਵੀ ਭਾਜਪਾ ਨੇ ਇਕੱਲੀਆਂ ਚੋਣਾਂ ਲੜੀਆਂ ਨੇ ਉਹਨਾਂ ਨੂੰ ਬਹੁਤੀਆਂ ਸੀਟਾਂ ਹਾਸਲ ਨਹੀਂ ਹੋਈਆਂ। ਮੈਨੂੰ ਯਾਦ ਆ 1985 ਅਤੇ ਉਸ ਤੋਂ ਬਾਅਦ 1992 'ਚ ਜਦੋਂ ਭਾਜਪਾ ਨੇ ਇਕੱਲੇ ਹੀ ਚੋਣਾਂ ਲੜੀਆਂ ਸਨ ਤਾਂ ਉਹਨਾਂ ਨੂੰ ਸਿਰਫ 6-6 ਸੀਟਾਂ ਦੋਵੇਂ ਵਾਰੀ 6-6 ਸੀਟਾਂ ਜਿਹੜੀਆਂ ਵਾ ਉਹ ਹਾਸਲ ਹੋਈਆਂ ਸਨ। ਪਰ ਹੁਣ ਸ਼ਾਇਦ ਸਥਿਤੀ ਜਿਹੜੀ ਆ ਉਹ ਥੋੜ੍ਹੀ ਜਿਹੀ ਫਰਕ ਆ। ਭਾਜਪਾ ਦੇ ਵਿੱਚ ਇੱਕ ਵੱਡੇ ਇਨਫੈਕਟ ਭਾਜਪਾ ਦੀ ਕੋਸ਼ਿਸ਼ ਆ ਕਿ ਕੋਈ ਨਾ ਕੋਈ ਸਿੱਖ ਲੀਡਰ ਨੂੰ ਉਹਨਾਂ ਦੇ ਵਿੱਚ ਕਈ ਇਸ ਵੇਲੇ ਸਿੱਖ ਲੀਡਰ ਨੇ ਜਿਵੇਂ SS ਆਹਲੂਵਾਲੀਆ ਦਿੱਲੀ ਦੇ ਵਿੱਚ ਆ, ਨਵਜੋਤ ਸਿੰਘ ਸਿੱਧੂ ਜਿਹੜੇ ਸਾਬਕਾ MP ਅੰਮ੍ਰਿਤਸਰ ਤੋਂ ਆ,
ਸੋ ਉਹਨਾਂ ਦੀ ਕੋਸ਼ਿਸ਼ ਆ ਕਿ ਇਹਨਾਂ ਦੇ ਵਿੱਚੋਂ ਜਿਵੇਂ ਨਵਜੋਤ ਸਿੰਘ ਸਿੱਧੂ ਦਾ ਵੀ ਪਿੱਛੇ ਜਿਹੇ ਨਾਂ ਚੱਲ ਰਿਹਾ ਸੀਗਾ ਵੀ ਕਿਸੇ ਸਿੱਖ ਲੀਡਰ ਨੂੰ ਪੰਜਾਬ ਸਟੇਟ ਦਾ ਮੁਖੀ ਭਾਜਪਾ ਦਾ ਮੁਖੀ ਬਣਾ ਦਿੱਤਾ ਜਾਵੇ। ਇਹਦੇ 'ਤੇ ਵੈਸੇ ਕੁਝ ਲੋਕ ਕਹਿ ਰਹੇ ਆ, ਉਹ ਕਹਿ ਰਹੇ ਆ ਕਿ ਇਹ ਗਲਤ ਗੱਲ ਆ, ਲੇਕਿਨ ਇਹਦੀ ਮੀਡੀਆ ਦੇ ਵਿੱਚ ਜ਼ਿਕਰ ਜ਼ਰੂਰ ਹੋ ਰਿਹਾ। ਜੇ ਅਕਾਲੀ ਦਲ ਇਕੱਲੇ ਚੋਣ ਲੜਦਾ ਤਾਂ ਉਸਦੀ ਸਥਿਤੀ ਕੀ ਹੋਵੇਗੀ? ਇਹ ਵੀ ਬੜਾ ਇੱਕ ਦਿਲਚਸਪ ਇਸ਼ੂ ਆ। ਮੈਨੂੰ ਯਾਦ ਆ ਕਿ 1985 'ਚ ਦੇ ਵਿੱਚ ਇਹ ਵਾਕਿਆ ਹੋਇਆ ਸੀ, ਜਦੋਂ ਅਕਾਲੀ ਦਲ ਨੂੰ ਉਹਨਾਂ ਚੋਣਾਂ ਦੇ ਵਿੱਚ 73 ਸੀਟਾਂ ਹਾਸਲ ਹੋਈਆਂ ਸਨ, ਪਰ ਉਸ ਵੇਲੇ ਆਪਰੇਸ਼ਨ ਬਲੂ ਸਟਾਰ ਹੋ ਕੇ ਹਟਿਆ ਸੀ ਅਤੇ ਜਿਹੜਾ ਸਿੱਖ ਜਿਹੜੇ ਸਾਰੇ ਸਨ ਉਹ ਇਕਜੁੱਟ ਸਨ। ਜੇ ਪੰਜਾਬ ਦੇ ਸਾਰੇ ਸਿੱਖ, ਜਿਸ 'ਚ ਮਜ਼ਹਬੀ ਸਿੱਖ ਵੀ ਸ਼ਾਮਲ ਨੇ, ਉਹਨਾਂ ਦੀ ਗਿਣਤੀ ਕਰੀਏ ਤਾਂ ਕਰੀਬ 117 'ਚੋਂ 70 ਸੀਟਾਂ ਦੇ ਵਿੱਚ ਉਹਨਾਂ ਦੀ ਬਹੁਮਤ ਆ। ਪਰ ਆਪਾਂ ਨੂੰ ਪਤਾ ਹੀ ਆ ਕਿ ਸਿੱਖ ਵੋਟ ਆਮ ਤੌਰ 'ਤੇ ਵੰਡੀ ਜਾਂਦੀ ਆ। ਸੋ ਇਹ ਸਿਰਫ ਇੱਕ ਹੋਰ ਵੀ ਬੜਾ ਦਿਲਚਸਪ ਮਸਲਾ ਵਾ ਕਿ ਇਹ ਹੁਣ ਕੀ ਸਥਿਤੀ ਜਿਹੜੀ ਆ ਇਹ ਅਗਲੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਬਣਦੀ ਆ। ਦੇਖੋ, ਅਗਲੇ ਸਾਲ ਦੇ ਵਿੱਚ ਮੇਰੇ ਖਿਆਲ ਹੈ ਕਾਫੀ ਜੋੜ ਤੋੜ ਹੋ ਸਕਦੇ ਆ। ਮੇਰਾ ਖਿਆਲ ਹੈ ਕਿ ਜਿਹੜੀਆਂ 2017 ਦੀਆਂ ਚੋਣਾਂ ਦੇ ਜਿਹੜੇ ਨਤੀਜੇ ਆ ਉਹ ਸਾਰੀਆਂ ਚੋਣਾਂ ਨਾਲੋਂ ਹੁਣ ਤੱਕ ਜਿੰਨੀਆਂ ਚੋਣਾਂ ਹੋਈਆਂ ਵਾ 1947 ਤੋਂ ਬਾਅਦ ਉਹਨਾਂ ਨੂੰ ਮੇਰੇ ਖਿਆਲ ਵੱਖਰੇ ਹੋਣਗੇ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪੰਜਾਬ 'ਚ ਇੱਕ ਨਵਾਂ ਸਿਆਸੀ ਧੜਾ ਆਮ ਆਦਮੀ ਪਾਰਟੀ ਵੀ ਚੋਣ ਮੈਦਾਨ ਦੇ ਵਿੱਚ 2017 'ਚ ਹੋਊਗੀ। ਜੇ ਪਾਰਟੀ ਮੇਰੇ ਖਿਆਲ ਸਹੀ ਢੰਗ ਨਾਲ ਚੋਣ ਮੈਦਾਨ 'ਚ ਉਤਰੇਗੀ ਤਾਂ ਦਿੱਲੀ ਵਾਂਗੂ ਇੱਥੇ ਵੀ ਰਾਜਨੀਤੀ ਦਾ ਜਿਹੜਾ ਪੰਜਾਬ ਦਾ ਜਿਹੜਾ ਨਕਸ਼ਾ ਵਾ ਉਹ ਬਦਲ ਸਕਦੀ ਆ। ਕੁਝ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ ਜੀ, ਸਭ ਤੋਂ ਜ਼ਿਆਦਾ ਗਿਣਤੀ ਵਧਣ ਡਈ ਆ ਏਡਜ਼ ਦੀ। HIV ਇੰਨੀ ਪੋਜ਼ਿਟਿਵ ਹੋ ਗਈ ਆ ਕਿ ਤੁਸੀਂ ਹੈਰਾਨ ਰਹਿ ਜਾਓਗੇ ਰਿਪੋਰਟਾਂ ਵੇਖ ਕੇ। ਉਹ ਕਾਹਦੇ ਤੋਂ ਆ? ਉਹ ਟੀਕੇ ਬਾਰ ਬਾਰ ਚੋਰੀ ਲਾਈ ਜਾਂਦੇ ਆ ਜਿਹੜੇ ਨਸ਼ਈਅੜੇ ਆ ਜੀ, ਤੇ ਨਸ਼ਾ ਖਤਮ ਕਿੱਥੋਂ ਹੋ ਗਿਆ? ਉਹ ਗਿਣਤੀ ਰਿਪੋਰਟ ਤੋਂ ਵੇਖੋ ਵੀ ਉਹ ਕੀ ਰਿਪੋਰਟਾਂ ਜਿਹੜੇ। ਕੋਈ ਗੱਲ ਨਹੀਂ ਬਲ ਸਾਹਿਬ, ਕਿਸੇ ਦਿਨ ਨਸ਼ਿਆਂ ਦੇ ਉੱਤੇ ਆਪਾਂ ਡੈਫੀਨੇਟਲੀ ਔਰ ਏਡਸ ਦੇ ਉੱਤੇ ਡੈਫੀਨੇਟਲੀ ਆਪਾਂ ਦੁਬਾਰਾ ਵਿਚਾਰ ਕਰਾਂਗੇ। ਅਕਾਲੀ ਭਾਜਪਾ ਗੱਠਜੋੜ ਦੀ ਗੱਲ ਕਰ ਰਹੇ, ਇਹਦੇ 'ਤੇ ਕੋਈ ਸੰਖੇਪ ਦੇ ਵਿੱਚ ਗੱਲ ਕਰਨੀ ਚਾਹੋਗੇ? ਹਾਂਜੀ, ਅਕਾਲੀ ਦਲ ਤਾਂ ਹੁਣ ਰਿਹਾ ਨਹੀਂ, ਅਤੇ ਜੇ ਹੈਗਾ ਤਾਂ ਉਹ ਇੰਨਾ ਬੁੱਢਾ ਹੋ ਚੁੱਕਾ ਵੀ ਉਹ ਇਕੱਲਾ ਲੜ ਹੀ ਨਹੀਂ ਸਕਦਾ। ਨਹੀਂ, ਅਕਾਲੀ ਦਲ ਬੁੱਢਾ ਹੋ ਚੁੱਕਾ ਨਹੀਂ, ਸੁਖਬੀਰ ਸਿੰਘ ਬਾਦਲ ਦੇ ਹਾਲੇ ਬੁੱਢੇ ਨਹੀਂ ਹੋਏ। ਹੁੰਦਾ ਸਟੈਂਡ ਤੇ ਵਿੱਚ ਹੁਣ ਕਾਲੀਏ ਬਿੱਲੀਏ ਜੈਨ ਆ ਗਏ, ਉਹ ਆ ਗਏ ਜਿਹੜੇ ਉਧਰੋਂ ਛੱਡ ਕੇ ਆਉਂਦੇ ਉਹ ਵੀ ਇੱਧਰ ਆ ਗਏ, ਉਹ ਅਕਾਲੀ ਦਲ ਥੋੜਾ ਕਹੋਗੇ ਜੀ? ਇਹ ਵੀ ਬੜਾ ਇੰਟਰਸਟਿੰਗ ਪੁਆਇੰਟ ਆ ਵੀ ਅਕਾਲੀ ਦਲ ਦੀ ਜਿਹੜੀ ਹੋਂਦ ਆ ਜਿਸ ਤਰ੍ਹਾਂ ਦੀ ਹੁੰਦੀ ਸੀਗੀ ਉਹ ਹੁਣ ਇਸ ਵੇਲੇ ਹੋਂਦ ਨਹੀਂ ਹੈ। ਇਨਫੈਕਟ ਬੜੀ ਇੱਕ ਵੱਖਰੀ ਟਾਈਪ ਦੀ ਇੱਕ ਜਿਹੜੀ ਪਾਰਟੀ ਹੈ ਜਿਹਦੇ 'ਚ ਕੁਝ ਇੱਧਰੋਂ ਉੱਧਰੋਂ ਬੰਦੇ ਜਿਹੜੇ ਆਏ ਆ ਉਹ ਵੀ ਇਹਦੇ ਵਿੱਚ ਸ਼ਾਮਿਲ ਹੋਏ ਆ। ਪਿੱਛੇ ਜੇ 2-3 MLAs ਨੂੰ ਰਿਜ਼ਾਈਨ ਕਰਵਾ ਕੇ ਦੁਬਾਰਾ ਉਹਨਾਂ ਦੀ ਇਲੈਕਸ਼ਨ ਵੀ ਲੜਵਾਈ ਗਈ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਵਿਜਿੰਦਰ ਸਿੰਘ ਵਰਜੀਨੀਆ ਤੋਂ ਬੋਲ ਰਿਹਾ ਜੀ। ਹਾਂਜੀ ਵਿਜਿੰਦਰ ਸਿੰਘ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ? ਮੇਰਾ ਵਿਚਾਰ ਇਹ ਹੈ ਕਿ ਇਹਨਾਂ ਦੀ ਸਾਂਝ ਬਣੀ ਰਹਿਣੀ ਅਗਲੀਆਂ ਇਲੈਕਸ਼ਨ ਤੱਕ। ਓਕੇ। ਕਿਉਂਕਿ ਬਾਦਲ ਸਾਹਿਬ ਬੜੇ ਸੂਝਵਾਨ ਸਿਆਸਤਦਾਨ ਹੈ, ਉਹਨਾਂ ਨੂੰ ਪਤਾ ਹੈ ਕਿ ਯੂਨਾਈਟਿਡ ਵੀ ਸਟਰੋਂਗ ਡਿਵਾਈਡਡ ਵੀ ਫਾਲ। ਓਕੇ। ਇਹ ਸਿਰਫ ਸੁਖਬੀਰ ਬਾਦਲ ਨੇ ਇਹਨਾਂ ਨੂੰ ਥੋੜਾ ਖੁੰਝੇ ਲਾ ਕੇ ਰੱਖਿਆ ਵਾ ਆ, ਅਦਰਵਾਈਜ਼ ਉਹ ਬੜੇ ਸੂਝਵਾਨ ਹੈ। ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਇਲੈਕਸ਼ਨ ਵੇਲੇ BJP ਦੇ ਅੱਗੇ ਆਪਣੇ ਗੋਡੇ ਟੇਕਣੇ ਪੈਣੇ, ਸੀਟਾਂ ਦੀ ਵੰਡ ਵੇਲੇ ਇਹਨਾਂ ਨੂੰ ਸੀਟਾਂ ਜ਼ਿਆਦਾ ਦੇਣੀਆਂ ਪੈਣੀਆਂ ਤਾਂ ਗੱਠਜੋੜ ਰਹੇਗਾ। ਇਕੱਠੇ ਰਹਿਣਗੇ ਲੇਕਿਨ ਭਾਜਪਾ ਨੂੰ ਜ਼ਿਆਦਾ ਸੀਟਾਂ ਦੇਣੀਆਂ ਪੈਣੀਆਂ। ਸਮਾਂ ਹੁਣ ਬਿਲਕੁਲ ਖਤਮ ਹੋ ਰਿਹਾ, ਸੋ ਅੱਜ ਮੈਨੂੰ ਪਤਾ ਵਾ ਕੁਝ ਕਾਲਰ ਸਾਡੇ ਨਾਲ ਨੇ, ਮੈਂ ਉਹਨਾਂ ਤੋਂ ਮਾਫ਼ੀ ਮੰਗਦਾ ਵਾਂ। ਅੱਜ ਇੰਨਾ ਹੀ, ਹੁਣ ਆਪਾਂ ਕੱਲ੍ਹ ਮਿਲਾਂਗੇ। ਸੋ ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।